टीवी दे सेवेंथ प्रेमियों पहला बंगड़ बलों आप सब ने प्यार परी जय गुरुदेव नमस्कार सत श्री अकाल ते सलाम अलैकुम। उम्मीद है जिथे कि भी तुसी अज वेले कांसी टीवी देख रहे हो। हुण आपां कवि दरबार दे विच हाजिर हो गए हाँ। वीकली जिहड़ा एवरी थर्सडे थोड़ा मैं सांझी करदा हाँ मेरे दिल दीआं गल्लां और थोड़ियां रचनावां इस संसार तक जांदियां जिन्हों बहुत सराहया जाता। आप सब का मैं तह दिलों शुक्रगुजार हाँ धन्यवाद करता हाँ। एक हफ्ता मैं पहला बोलूँगा और उस तो बाद फिर लाइना खोल देवे और थोड़ा नंबर का पता ही है 03007702246। हमने अपनी लाइना तुसी ऑन कर लो वारी करो वारी आन पर फिर तुसी मेरे ना गल करोगे और मैं हो सकता है सारे संसार दे थोड़ी आवाज़ पहुँचे। सो मेरी कविता है सतगुरां दी महिमा च कि मैं अज अदलां दी गल छेड़नी है मैं अज अमलां दी गल छेड़नी है। मेरी कलम च ऐसा रंग भर जावे मैं कोई वसलां दी गल छेड़नी है। वसलों दा मिलाप हर हर्फ च अर्थ प्रवाह दिसे मैं तां नसलां दी गल छेड़नी है। वो नसल जो एक इंसानियत दी जिहदा हर प्राणी एक सार होवे ओ सूरज जो चढ़े चितरफे एक ओ किरण जो रवि शुमार होवे ओ किरण जो सतगुर रविदास शुमार होवे। एक बेगमपुर दा पांदी जो मैं उहदा राही बनना है ओ रहवर सी कुल मानव दा मैं उहदी प्रभता दा इलाही बुत करना है। जिन्हें भरमां नूं नित पंडिया सी उहदी बाणी दा पाठ आपू पढ़ना है। वह तो लड़िया सी कल्ला विपरा संग असां रल मिल के अज लड़ना है ते हक लैने हथी हिम्मती बन ताइयों जीवन दा अदब सत्कार होवे ओ सूरज जो चढ़े चतरफेक ओ किरण जो रवि शुमार होवे ओ किरण जो रवि शुमार होवे। क्योंकि ये मिट्टी तो खाक न्याई है इस मिट्टी का तू खौफ ना कर। एक अमलां दे बीज बीजण लई नित सूरज हर शामी जांदा ए मर। वो अग्नि सेक दे सकदी जिन्हों भस्म होने का हुंदा डर। वो मर्द बंदा अखवाए की कूं जिहदी जबान वचनबद्ध ना होवे स्थिर। मैं वो धर्म अबला चाहुंदा नहीं मैं वो धर्म अबला चाहुंदा ना जो मनु सिमरती हथों शिकार होवे। पर वो सूरज जो चढ़े चतरफेक वो किरण जो रवि शुमार होवे। मैं रंगा भरी असा दुनिया च हर रंग मजीठ समान चाहुंदा जिथे इंसानियत दा हर पल राज होवे वो सबता सम्राज तमाम चाहुंदा। कोई मिले ना गए ढूंढिया भी मैं सारा ही अपना निजाम चाहुंदा। 33 करोड़ को देवता ना रब होवे मैं असली इको रविदास नाम चाहना। मैनू ओयो एक नबी प्यारे नाल मैनू ओयो एक नबी प्यारे नाल हर क्षण हर पल प्यार होवे ओ सूरज जो चढ़े चतरफेक ओ किरण जो रवि शुमार होवे ओ किरण जो रवि शुमार होवे। लो जी ऐसी कविता जिहड़ी कि सतगुर दी महिमा दे विच क्योंकि सतगुर दी महिमा साडा फर्ज बनता है और लाइन आ गई है। जी आनु जी जय गुरुदेव। हेलो वीर जी प्यारी प्यारी जय गुरुदेव जी। हाँ जी आशामल भैन जी जी आनु। हाँ जी थैंक यू वीर जी ते आज जेडी तुसी सतगुरु जी महिमा हाँ जी आ बहुत बढ़िया सीगी जिदा हर एक गल जेडी तुसी कीती है ना। हाँ जी ए हर एक गल जेडी सही हो जावे ता फिर मैं कहनी थैंक यू बहुत बढ़िया। हाँ जी हाँ जी ते मैं आज किसे साड़े वीर सुखे ने लिखिया आ। हाँ जी ओ रुख रुख नु सवाल कीता ते रुख दा भी जवाब भी हैगा इहदे विच। हाँ जी ते ओ मैं के आज रूबरू करदे सारेयां दे। बिल्कुल जी करो जी। हाँ जी ओ कहंदे आ ठंडे तत्ते क्यों सहंदा ऐ रड़े मैदान च क्यों बहंदा ऐ मनुखता दी सेवा तू करके आए भी रुखा क्यों रोंदा ऐ
हाँ जी कहिंदे मनुखता दी सेवा तूं करके हाए वे रुखा त्योर होंदा ऐ साफ हवा ते शुद्ध पानी विच हवा दे तूं जे दिंदा ऐ बिलकुल बट मुल्ले ने कार्ज सारे हाए वे रुखा त्योर होंदा ऐ तपदी धरती वरदी अग विच छां आसरे तूं दिंदा ऐ ठंडक तेरी स्वर्ग जही जापे ठंडक तेरी स्वर्ग जी जापे हाए वे रुखा क्यों रोंदा ऐ तना पत्ते हा टाणी तेरी हर दुख नु भजा दिंदा ऐ गरीबां दा राखा तू सजना हाए वे रुखा क्यों रोंदा ऐ हाए वे रुखा क्यों रोंदा ऐ हां जी विच तरिंजना पिंगा दे संग खुशी दे नाद भजा दिंदा ऐ हर मौसम दी जान तू सजना हाए वे रुखा क्यों रोंदा ऐ ਅੱਗੋ ਰੁੱਖ ਦਾ ਜਵਾਬ ਆ ਹਾਂਜੀ ਹਾਂਜੀ ਰੁੱਖ ਕਹਿੰਦਾ ਮੇਰਾ ਰੋਣਾ ਸੱਚ ਹੈ ਬੰਦਿਆ ਤੂੰ ਕੁਦਰਤ ਦਾ ਵੈਰੀ ਹੋ ਗਿਆ ਤਰੱਕੀ ਦੀਆਂ ਰਾਹਾਂ ਤੇ ਚੱਲ ਪੈਸੇ ਅੱਗੇ ਢੇਰੀ ਹੋ ਗਿਆ ਤਰੱਕੀ ਨੂੰ ਜ਼ਿਆਦਾ ਪਿਆ ਨਾ ਬੰਦਾ ਹਾਂਜੀ ਸ਼ਹਿਰੋਂ ਕੱਟ ਸੜਕਾਂ ਤੇ ਲਾਇਆ ਮੌਸਮ ਤੇਰਾ ਜ਼ਹਿਰੀ ਹੋ ਗਿਆ ਬੰਦਿਆ ਤੈਨੂੰ ਫਿਕਰ ਨਹੀਂ ਆਪਣੀ ਚੰਗੀ ਸਿਹਤ ਤੋਂ ਧਾਰੀ ਹੋ ਗਿਆ ਬਿਲਕੁਲ ਜਵਾਕ ਤੇਰੇ ਨਾ ਭੁੱਲ ਗਏ ਮੇਰੇ ਤੂੰ ਬੰਦਿਆ ਹੁਣ ਸ਼ਹਿਰੀ ਹੋ ਗਿਆ ਤੂੰ ਸ਼ਹਿਰੀ ਹੋ ਗਿਆ ਏ ਹਾਂਜੀ ਮੇਰੇ ਕਾਰਨ ਤੂੰ ਵਸਦਾ ਏ ਚੁੱਕ ਆ ਰਹੀ ਹੁਣ ਬੈਰੀ ਹੋ ਗਿਆ ਹਾਂਜੀ ਉਹ ਵੱਢੀ ਜਾਂਦੇ ਨਾ ਰੁੱਖ ਰੁੱਖ ਵੱਢੀ ਜਾਂਦੇ ਵਾਕਿਆ ਈ ਹਾਂਜੀ ਜਵਾਕ ਤੇਰੇ ਨਾ ਭੁੱਲ ਗਏ ਮੇਰੇ ਤੂੰ ਬੰਦਿਆ ਹੁਣ ਸ਼ਹਿਰੀ ਹੋ ਗਿਆ ਮੇਰੇ ਕਾਰਨ ਤੂੰ ਵਸਦਾ ਏ ਚੁੱਕ ਆਰੀ ਤੂੰ ਬੈਰੀ ਹੋ ਗਿਆ ਬਿਲਕੁਲ ਸੁੱਖਿਆ ਆਖਰੀ ਦੋ ਲੈਣਾ ਹਾਂਜੀ ਸੁੱਖਿਆ ਪੈਸੇ ਸ਼ਾਮੇ ਬਹਿ ਜਾਈ ਉਹ ਕਹਿੰਦਾ ਵੀ ਪੈਸੇ ਦੀ ਸ਼ਾਮੇ ਬਹਿ ਜਾਈ ਹਾਂਜੀ ਸੁੱਖਿਆ ਪੈਸੇ ਸ਼ਾਮੇ ਬਹਿ ਜਾਈ ਪਾਣੀ ਤੇਰਾ ਮੁੱਲ ਹੋ ਗਿਆ ਮੇਰਾ ਰੋਣਾ ਸੱਚ ਹੈ ਬੰਦਿਆ ਤੂੰ ਕੁਦਰਤ ਦਾ ਵੈਰੀ ਹੋ ਗਿਆ ਤੂੰ ਬਿਲਕੁਲ ਬੰਦਾ ਹੀ ਨਹੀਂ ਖਰਾ ਹਾਂਜੀ ਇਹ ਸੱਚਾਈ ਆ ਬਿਲਕੁਲ ਬਿਲਕੁਲ ਸੱਚੀ ਗੱਲ ਆ ਹਾਂਜੀ ਤਾਂ ਫਿਰ ਮੈਂ ਕਿਹਾ ਚਲੋ ਅੱਜ ਇਹ ਸੋਹਣੀ ਲੱਗੀ ਹੈ ਲੈਣਾ ਮੈਨੂੰ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਤੇ ਥੈਂਕ ਯੂ ਵੀਰ ਜੀ ਟਾਈਮ ਦੇਣ ਦਾ ਤਾਂ ਜਿੰਨੇ ਆਉਣ ਵਾਲੇ ਆ ਤੇ ਤੁਹਾਨੂੰ ਸਾਰਿਆਂ ਨੂੰ ਪਿਆਰੀ ਪਿਆਰੀ ਜੈ ਗੁਰਦੇਵ ਤੁਹਾਨੂੰ ਵੀ ਜੈ ਗੁਰਦੇਵ ਧੰਨ ਗੁਰਦੇਵ ਜੀ ਇਹ ਸਾਡੀ ਭੈਣ ਜੀ ਆਸ਼ਾ ਮਲ ਜੀ ਰੁੱਖ ਦੀ ਗੱਲ ਕਰਕੇ ਗਈ ਆ ਬਾਕੀ ਜਿਹੜਾ ਇਨਸਾਨ ਵਾ ਉਹ ਰੁੱਖਾਂ ਨੂੰ ਵੱਢਣ ਲੱਗ ਪਿਆ ਔਰ ਰੁੱਖ ਜੇ ਨਾ ਰਹੇ ਤਾਂ ਇਨਸਾਨ ਜਿਹੜਾ ਆ ਉਹ ਸੁਖੀ ਨਹੀਂ ਰਹਿ ਸਕਦਾ ਕਿਉਂਕਿ ਜਿਹੜਾ ਰੁੱਖ ਹੀ ਹੈ ਉਹ ਹੀ ਸਾਨੂੰ ਆਕਸੀਜਨ ਦਿੰਦਾ ਆ ਉਹ ਹੀ ਸਾਨੂੰ ਛਾਂ ਦਿੰਦਾ ਹੈ ਹਾਂਜੀ ਕੋਲ ਆ ਰਹੀ ਹੈ ਜੈ ਗੁਰਦੇਵ ਜੀ ਜੈ ਗੁਰਦੇਵ ਜੀ ਜੋਗਿੰਦਰ ਮੇਹ ਜੋਗੀ ਬੋਲਦਾ ਪਹਿਲਾਲ ਜੀ ਜੋਗਿੰਦਰ ਮੇਹ ਜੋਗੀ ਜੀ ਜੀ ਆਇਆਂ ਨੂੰ ਹਾਂਜੀ ਇਹ ਜੀ ਰਚਨਾ ਹੈਗੀ ਹੈ ਜੀ ਹਾਂਜੀ ਪੰਡਿਤ ਜਾ ਕੇ ਰਾਜੇ ਦੇ ਕੋਲ ਸ਼ਿਕਾਇਤਾਂ ਕਰਦੇ ਉਹ ਕਿੱਦਾਂ ਕਰਦੇ ਆ ਕੀ ਕਹਿੰਦੇ ਆ ਉਹ ਸੁਣਿਓ ਰਾਜੇ ਦੇ ਕੋਲ ਜਾ ਕੇ ਪੰਡਿਤ ਕਰਨ ਸ਼ਿਕਾਇਤਾਂ ਸਾਰੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਰ ਹਰਦਾ ਨੀ ਹਟਾਇਆ ਤੇ ਵੀ ਰੀਸਾਂ ਸਾਡੀਆਂ ਕਰਦਾ ਦੇਖ ਕੇ ਉਹਨੂੰ ਰਾਜਾ ਸਾਨੂੰ ਹੋਰ ਵੀ ਗੁੱਸਾ ਚੜਦਾ ਨੀਚ ਜਾਤ ਦਾ ਹੋ ਕੇ ਸਾਨੂੰ ਆਉਣ ਨਾ ਦਿੰਦਾ ਬਾਰੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਰੇ ਧੋਤੀ ਟਿੱਕਾ ਟਿੱਕ ਲਗਾਵੇ ਜੰਜੂ ਵੀ ਪਾਉਂਦਾ ਪਿੱਟਿਆ ਧਰਮ ਸਾਡਾ ਇਹਨੇ ਇਹ ਨੀ ਸਾਨੂੰ ਪਾਉਂਦਾ ਦੱਸ ਦੇ ਤੂੰ ਛੇਤੀ ਸਾਨੂੰ ਸੋਚ ਕੇ ਉਹਦੇ ਬਾਰੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਰੇ ਹਾਂਜੀ ਨਾ ਕਰ ਸਦਕੇ ਵਿੱਚ ਕਚਹਿਰੀ ਉਹਨੂੰ ਕਰੜੀ ਸਰ ਸਜਾ ਦੇ ਦੇ ਕੇ ਲਾਲਚ ਉਹਨੂੰ ਕੋਈ ਨਿਤ ਦਾ ਫਾਹ ਮੁਕਾ ਦੇ ਹੋਰ ਅਸਾਂ ਤੋਂ ਝੱਲ ਨਹੀਂ ਹੋਣਾ ਕਿਤੇ ਭਾਵੇਂ ਨਾ ਹੋਰ ਪੁਹਾੜੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਰੇ ਸੰਤੋਖ ਦਾ ਸੰਤੋਖ ਪਿਤਾ ਦਾ ਪੁੱਤਰ ਹੈ ਉਹ ਮਾਂ ਕਲਸਾਂ ਦਾ ਜਾਇਆ ਰੀਸਾਂ ਸਾਡੀਆਂ ਸਾਰੀਆਂ ਕਰਦਾ ਇਹਨੂੰ ਲੱਖ ਵਾਰੀ ਸਮਝਾਇਆ ਸਦਕੇ ਵਿੱਚ ਕਚਹਿਰੀ ਉਹਨੂੰ ਦੇਣ ਸੀ ਇਹ ਭਾਰੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਰੇ ਹੋਰ ਨਹੀਂ ਕੁਝ ਕਹਿਣਾ ਇਹਨੂੰ ਕਰ ਲਵੇ ਸੋਚ ਵਿਚਾਰਾਂ ਨਹੀਂ ਲੱਭਣੀ ਇਹ ਹੁਸਨ ਜੋਮਨੀ ਮਾਪੇ ਮੌਜ ਬਹਾਰਾਂ ਦੇਖ ਮਹੇ ਜੋਗੀ ਗੁਰਦਾਸ ਗੁਰੂ ਦੇ ਕੀ ਕਹਿਰ ਗੁਜ਼ਾਰੇ ਦੇਖ ਮਹੇ ਜੋਗੀ ਗੁਰਦਾਸ ਜੀ ਦੇ ਕੀ ਕਹਿਰ ਗੁਜ਼ਾਰੇ ਉਹਨੂੰ ਕਹਿ ਰਾਜਾ ਨਾ ਕਰ ਉਲਟੇ ਕਹਿਰੇ ਜੈ ਗੁਰਦੇ ਧੰਗ ਦੇ ਜੀ ਬਹੁਤ ਬਹੁਤ ਮਿਹਰਬਾਨੀ ਟਾਈਮ ਦਾ ਜੀ ਜੈ ਗੁਰਦੇ ਜੋਗੀ ਜੀ ਆਪ ਜੀ ਦਾ ਬਹੁਤ ਧੰਨਵਾਦ ਬਹੁਤ ਸ਼ੁਕਰੀਆ
ਤੁਸੀਂ ਆਪਣੀਆਂ ਕਵਿਤਾਵਾਂ ਲਿਖਦੇ ਹਾਂ, ਆਪਣੀਆਂ ਕਵਿਤਾਵਾਂ ਲਿਖ ਕੇ ਫਿਰ ਬੋਲਦੇ ਹਾਂ, ਔਰ ਬਹੁਤ ਤੁਹਾਡਾ ਧੰਨਵਾਦ ਹੈ ਕਿਉਂਕਿ ਤੁਸੀਂ ਆਪਣੀ ਹਾਜ਼ਰੀ ਹਰ ਹਫ਼ਤੇ ਭਰਦੇ ਹਾਂ। ਅਸੀਂ ਆਪਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਅਗਲੀ ਕੋਲ ਜੈ ਗੁਰਦੇਵ ਜੀ। ਜੈ ਗੁਰਦੇਵ ਜੀ, ਸਤਿ ਸ਼੍ਰੀ ਅਕਾਲ ਜੀ। ਬਿੰਦਰਾ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਮਿਹਰਬਾਨੀ, ਬਹੁਤ ਸ਼ੁਕਰੀਆ। ਠੀਕ ਠਾਕ? ਵਧੀਆ। ਹਾਂਜੀ, ਅੱਜ ਤੁਹਾਨੂੰ ਕਵਿਤਾ ਸਹੀ ਹੈ। ਹਾਂਜੀ, ਤੇਰੇ ਅਤੇ ਜੇਰਿਆਂ ਦੇ ਬਾਬੇ। ਜੇਰੇ ਤਾਂ ਕੋਈ ਹਿਸਾਬ ਹੀ ਨਹੀਂ ਕਿੰਨੇ ਖੁੱਲ੍ਹੇ ਹੋਏ ਨੇ, ਅਤੇ ਦੇਖਣ 'ਚ ਆਇਆ ਕਿ ਜੇਰਾਬਾਦ ਦਾ ਬੋਲ ਬੜਾ ਇੰਨਾ ਜ਼ਿਆਦਾ ਪਾਵਰਫੁਲ ਹੋ ਗਿਆ ਹੈ। ਹਾਂਜੀ, ਸਿਆਸੀ ਲੀਡਰ ਜਿਹਨਾਂ ਦਾ ਪਾਣੀ ਭਰਦੇ ਦੇਖੇ ਗਏ ਆ। ਹਾਂਜੀ ਹਾਂਜੀ, ਅਤੇ ਜਿਹੜੇ ਤਾਂ ਪਰਮਾਤਮਾ ਦੇ ਨੂੰ ਲਗਾਉਂਦੇ ਨੇ ਉਹ ਤਾਂ ਧੰਨ ਹਨ, ਅਤੇ ਜਿਹੜੇ ਬਾਕੀ ਜੇ ਪਖੰਡੀ ਹੈਗੇ ਨੇ ਉਹਨਾਂ ਦਾ ਜ਼ਿਆਦਾ ਬੋਲ ਬੜਾ ਹੈਗਾ। ਬਿਲਕੁਲ, ਪਖੰਡ ਨੇ ਤਾਂ ਮਾਰ ਲਿਆ ਜੀ। ਹਾਂਜੀ, ਅਤੇ ਉਹਨਾਂ ਜੋ ਚੰਗੇ ਹਨ ਉਹਨਾਂ ਨੂੰ ਬਦਨਾਮ ਕੀਤਾ ਹੋਇਆ। ਹਾਂਜੀ, ਕਹਿੰਦੇ ਸੱਪ ਦੇ ਡੰਗੇ ਅਤੇ ਸਾਧ ਦੇ ਚੱਟੇ। ਸੱਪ ਦੇ ਡੰਗੇ ਅਤੇ ਸਾਧ ਦੇ ਚੱਟੇ, ਬਚਦੇ ਨਾਲ ਨੇ ਕਰਮਾਂ ਦੇ, ਭੋਲੇ ਭਾਲੇ ਅਣਵਿਸ਼ਵਾਸੀ ਫਸ ਜਾਂਦੇ ਵਿੱਚ ਕਰਮਾਂ ਦੇ। ਭੋਲੇ ਭਾਲੇ ਅਣਵਿਸ਼ਵਾਸੀ ਫਸ ਜਾਂਦੇ ਵਿੱਚ ਕਰਮਾਂ ਦੇ, ਘਰ ਲੁਟਾ ਕੇ ਮੂੰਹ ਨਾ ਖੋਲਣ। ਘਰ ਲੁਟਾ ਕੇ ਮੂੰਹ ਨਾ ਖੋਲਣ, ਮਾਰੇ ਆਪਣੀ ਸ਼ਰਮਾਂ ਦੇ, ਪਖੰਡੀ ਬਾਬੇ ਲੁੱਟੀ ਜਾਂਦੇ ਬੁਰਕੇ ਪਾ ਕੇ ਧਰਮਾਂ ਦੇ। ਪਖੰਡੀ ਬਾਬੇ ਲੁੱਟੀ ਜਾਂਦੇ ਬੁਰਕੇ ਪਾ ਕੇ ਧਰਮਾਂ ਦੇ, ਸਰਦਾਰੂਆਂ ਦੀਆਂ ਤਾਂ ਜੇਬਾਂ ਖਾਲੀ ਕਰਦੇ। ਸਰਦਾਰੂਆਂ ਦੀਆਂ ਜੇਬਾਂ ਖਾਲੀ ਕਰਕੇ ਆਪਣੀਆਂ ਜੇਬਾਂ ਭਰਦੇ ਨੇ, ਜਿਹੜੇ ਖੋਲ੍ਹ ਕੇ ਬਾਬੇ ਬੈਠੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਪਾਗਲ ਕਰਦੇ ਆ। ਤੇਰੇ ਖੋਲ ਕੇ ਬਾਬੇ ਬੈਠੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਅੰਦਰ ਸਾਰਾ ਲਾਲਚ ਨਾਲ ਭਰਿਆ, ਅੰਦਰ ਸਾਰਾ ਲਾਲਚ ਨਾਲ ਭਰਿਆ, ਬਾਹਰ ਦਿਖਾਵਣ ਗਿਆਨ ਦਾ ਕਰਦੇ, ਬਾਹਰ ਦਿਖਾਵਾ ਗਿਆਨ ਦਾ ਕਰਦੇ, ਲੋਕਾਂ ਸਾਹਮਣੇ ਫੇਰਨ ਮਾਲਾ ਦੇ ਬਣ ਕੇ। ਬਿਲਕੁਲ, ਲੋਕਾਂ ਸਾਹਮਣੇ ਫੇਰਨ ਮਾਲਾ ਦੇ ਬਣ ਕੇ ਅੰਦਰ ਬੈਠ ਸਕੀਮਾਂ ਕਰਦੇ, ਅੰਦਰ ਬੈਠ ਸਕੀਮਾਂ ਕਰਦੇ, ਕਿਆਣੀ ਕਥਨੀ ਵਿੱਚ ਅੰਤਰ ਬਹੁਤਾ। ਕਿਆਣੀ ਕਥਨੀ ਵਿੱਚ ਅੰਤਰ ਬਹੁਤਾ, ਜੋ ਕਹਿੰਦੇ ਉਹਨਾਂ ਕਰਦੇ ਨੇ ਜਿਹੜੇ ਖੋਲ ਕੇ ਬਾਬੇ ਬੈਠੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਬਾਕੀ ਕਹਿੰਦੇ ਦੇਸ਼ ਦੀ ਮਾਇਆ ਨਾਲ ਰੱਜ ਨਾ ਹੁੰਦਾ, ਦੇਸ਼ ਦੀ ਮਾਇਆ ਨਾਲ ਰੱਜ ਨਾ ਹੁੰਦਾ, ਵਿਦੇਸ਼ਾਂ ਦੀਆਂ ਉਹ ਫੇਰੀਆਂ ਲਾਉਂਦੇ। ਦੇਸ਼ ਦੀ ਮਾਇਆ ਨਾਲ ਰੱਜ ਨਾ ਹੁੰਦਾ, ਵਿਦੇਸ਼ਾਂ ਦੀਆਂ ਉਹ ਫੇਰੀਆਂ ਲਾਉਂਦੇ, ਅਖਬਾਰਾਂ ਦੇ ਵਿੱਚ ਪੋਸਟਰ ਦੇ ਕੇ ਮਿੱਥਿਆ ਹੋਇਆ ਪ੍ਰੋਗਰਾਮ ਛਪਾਉਂਦੇ। ਬਿਲਕੁਲ, ਅਖਬਾਰਾਂ ਦੇ ਵਿੱਚ ਪੋਸਟਰ ਦੇ ਕੇ ਮਿੱਥਿਆ ਹੋਇਆ ਪ੍ਰੋਗਰਾਮ ਛਪਾਉਂਦੇ, ਦਿਖਾਵਾ ਕਿਸੇ ਮਹਾਂਪੁਰਸ਼ ਦੀ ਬਰਸੀ ਦਾ ਕਰਕੇ, ਦਿਖਾਵਾ ਕਿਸੇ ਮਹਾਂਪੁਰਸ਼ ਦੀ ਬਰਸੀ ਦਾ ਕਰਕੇ ਭੁਲੇਖੇ ਵਿੱਚ ਲੋਕਾਂ ਨੂੰ ਪਾਉਂਦੇ, ਭੁਲੇਖੇ ਵਿੱਚ ਲੋਕਾਂ ਨੂੰ ਪਾਉਂਦੇ, ਚੜਾਵੇ ਦੇ ਨਾਲ ਨਾ ਪੜਨ ਗੋਲਕਾਂ, ਚੜਾਵੇ ਦੇ ਨਾਲ ਪੜਨ ਗੋਲਕਾਂ, ਪਰ ਪੇਟ ਉਹਨਾਂ ਦੇ ਨਾ ਭਰਦੇ ਨੇ ਜਿਹੜੇ ਖੋਲ੍ਹ ਕੇ ਬਾਬੇ ਬੈਠੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਹਾਂਜੀ ਹਾਂਜੀ, ਅਜ਼ਮਤ ਆਪਣੇ ਨੂੰ ਦਰ ਦਰ ਰੋਲਣ, ਅਜ਼ਮਤ ਆਪਣੇ ਨੂੰ ਦਰ ਦਰ ਰੋਲਣ, ਲੋਕਾਂ ਦੀਆਂ ਉਹ ਬਦਨ ਤਕਦੀਰਾਂ, ਅਜ਼ਮਤ ਆਪਣੇ ਨੂੰ ਦਰ ਦਰ ਰੋਲਣ, ਲੋਕਾਂ ਦੀਆਂ ਉਹ ਬਦਨ ਤਕਦੀਰਾਂ, ਗਿਆਨ ਹੋਰ ਨਾ ਪੱਲੇ ਕੋਈ ਮੱਥੇ ਦੀਆਂ ਪੜ੍ਹਨ ਲਕੀਰਾਂ, ਗਿਆਨ ਹੋਰ ਨਾ ਪੱਲੇ ਕੋਈ ਮੱਥੇ ਦੀਆਂ ਪੜ੍ਹਨ ਲਕੀਰਾਂ, ਮਾਨ ਸਨਮਾਨ ਨੂੰ ਛਿੱਕੇ ਟੰਗ ਕੇ, ਮਾਨ ਸਨਮਾਨ ਨੂੰ ਛਿੱਕੇ ਟੰਗ ਕੇ ਸੌਦੇ ਕਰਦੇ ਨਾ ਸਰੀਰਾਂ। ਬਿਲਕੁਲ, ਮਾਨ ਸਨਮਾਨ ਨੂੰ ਛਿੱਕੇ ਟੰਗ ਕੇ ਸੌਦੇ ਕਰਦੇ ਨਾ ਸਰੀਰਾਂ, ਸੱਚਾ ਮਾਰਗ ਦਿਖਾਉਣ ਵਾਲੇ, ਸੱਚਾ ਮਾਰਗ ਦਿਖਾਉਣ ਵਾਲੇ ਆਪ ਕੁਰਾਹੇ ਚੱਲਦੇ ਨੇ ਜਿਹੜੇ ਖੋਲ ਕੇ ਬਾਬੇ ਬੈਠੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਬਿਲਕੁਲ, ਅੱਗੇ ਜੀ ਕਹਿੰਦੇ ਧਰਮਾਂ ਨੂੰ ਖੋਰਾ ਲਾਈ ਜਾਂਦੇ, ਧਰਮਾਂ ਨੂੰ ਖੋਰਾ ਲਾਈ ਜਾਂਦੇ, ਭੋਰਾ ਡਰ ਨਾ ਰੱਬ ਦਾ ਖਾਂਦੇ, ਧਰਮਾਂ ਨੂੰ ਖੋਰਾ ਲਾਈ ਜਾਂਦੇ, ਭੋਰਾ ਡਰ ਨਾ ਰੱਬ ਦਾ ਖਾਂਦੇ, ਬਣਦੇ ਕਈ ਸਰਕਾਰੀ ਏਜੰਟ, ਬਣਦੇ ਕਈ ਸਰਕਾਰੀ ਏਜੰਟ, ਲਾਲ ਬੱਤੀ ਵਾਲੀ ਗੱਡੀ ਤੇ ਜਾਂਦੇ। ਬਿਲਕੁਲ,
बंदे कई सरकारी एजेंट लाल बत्ती वाली गड्डी ते जांदे कबूतर बाजे दी लगी बीमारी कबूतर बाजे दी लगी बीमारी हेरा फेरी दा जाल बिछाउंदे कानून दे राखे मुट्ठी विच रखदे कानून दे राखे मुट्ठी विच रखदे नेतियां नाल तालमेल करदे ने नित नवा पखंड रचाउंदे आसन गुरुआं दे बराबर दा लाउंदे करम धर्म दी लज ना कोई करम धर्म दी लज ना कोई चेलियां पासों चोर करवाउंदे करम धर्म दी लज ना कोई चेलियां पासों चोर करवाउंदे झूठे करम जिस डेरे ते होंदे झूठे करम जिस डेरे ते होंदे सच्चा सौदा ओनू कह के बुलाउंदे झूठे करम जिस डेरे ते होंदे सच्चा सौदा उसनू कह के बुलाउंदे हे दाता बस तू ही जाने हे दाता बस तू ही जाने ए छल फरेब के फलदे ने हे दाता बस तू ही जाने ए छल फरेब किवें फलदे ने जेरे खोल के बाबे बैठे लोकां नू गुमराह करदे ने लोकां नू गुमराह करदे ने लोकां नू तू देख लो तां सच्चा सौदा वालियां नू उन्हें जेड सिक्योरिटी दित्ती सीगी प्रोटेक्शन गलतियां सारियां गलत करदे ने ना सच्चे सौदे रखे जेड़ा इंडा कातल वा उन्हूं बाहर क्यों कढ़िया सी देखो ना एक बंदा कैद उम्र कैद सजा आप कट रहा हाँ जी 21 दिन की फरौती दिती जाती है और फिर जेड सिक्योरिटी दिती जाती है और जो सिक्योरिटी चाहती तो अंदर ही रहन देना सीगा वेरी बैड बहुत बुरा फैसला सी बहुत बुरा जे जो सिक्योरिटी देनी थी तो अंदर मारा बैठा सी अंदर उन्हें अंदर रहन दो कदे भी बाहर निकल देना नहीं चाहिए सी बिल्कुल ओहो बैड हो रहा जी बहुत बैड है थैंक यू बिंद्रा साहब थोड़ी कविता बहुत बढ़िया सी ये टोंगी बाबे लुटी जाते भोले भाले लोगों फसा के लोगों गुरमा करते ने सच्चा मार्ग दिखाने वाले आप कुराहे फिरते ने वाकई ये कुराहे फिरते इन्हीं सच्चा मार्ग किसी नूं की दिखाना जिन्होंने अपने मार्ग का पता ही नहीं तो टोंग चाह आ लोगों का बुरा हाल है बुरा हाल है हाँ जी हाँ जी जी आनू जगदेव जी हाँ जी बंगड़ साहब तुहानू तुहाडे स्टाफ नू तुहाडे दर्शकां नू गुरदेव सिंह भोगल वालों अदाव नमस्कार सत श्री अकाल जय गुरदेव ते वाहिगुरु जी का खालसा वाहिगुरु जी की फतेह भोगल साहब जी आनू जी बहुत धन्यवाद जी धन्यवाद धन्यवाद बंगड़ साहब ये प्रोग्रामां दी पाई उडीक करी दी आ हाँ जी असीं भी तुहाडी उडीक करदे आ जी साडे वास्ते ते घर बैठिआं लई इहो ही आ भाई हाँ जी टीवी दे प्रोग्राम है या ते बंगड़ साहब मैं गल जड़ी जड़ी आशामाल जी बीबी आशामाल जी कह के गए ने ना हाँ जी रुख दे गल करके गए आ रुख के गल ते बंदे ने की कीता जेड़ा ओदा जवाब सी भाई बंदे ने बेड़ा करके बंदे ने कीता बिल्कुल बेड़ा बंदा ही कर रिया सब कुछ बिल्कुल ओहो कर रिया बंदे ने खलवाड़ कुदरत ना इन्ना कीता जेदा रहे रब दा ना बिल्कुल ਤੇ ਲਓ ਮੈਂ ਬੀਬੀ ਆਸ਼ਾ ਮਾਲ ਨੇ ਜਿੱਥੇ ਗੱਲ ਛੱਡੀ ਸੀ ਮੈਂ ਗਾਂ ਤੋੜਦਾ ਆ ਹਾਂਜੀ ਵੀ ਇਹਦਾ ਮੇਰੀ ਨਜ਼ਮ ਦਾ ਨਾਂ ਹੈਗਾ ਭਟਕਿਆ ਬੰਦਾ ਤੇ ਭਟਕਿਆ ਵੀ ਇੰਨਾ ਹੋਏ ਜਿਹਦਾ ਰਹੇ ਰੱਬ ਦਾ ਨਾਂ ਓਹੋ ਇੰਨਾ ਭਟਕਿਆ ਹੋਇਆ ਤੇ ਬੰਗਲ ਸਾਹਿਬ ਮੈਂ ਡੈਂਚਰ ਪਾਇਆ ਪਤਾ ਨਹੀਂ ਕਿੱਦਾਂ ਦਾ ਬੋਲ ਹੋਣਾ ਪਰ ਕੋਸ਼ਿਸ਼ ਕਰੂੰਗਾ ਕੋਸ਼ਿਸ਼ ਕਰੋ ਲਓ ਬਿਲਕੁਲ ਲਓ ਮੈਂ ਸ਼ੁਰੂ ਕਰਦਾ ਜੀ ਇਹਦਾ ਇਹ ਹੈਗਾ ਜੀ ਭਟਕਿਆ ਬੰਦਾ ਭਟਕਿਆ ਬੰਦਾ ਭਟਕਿਆ ਹੋਇਆ ਕੁਰਾਹੇ ਪਿਆ ਹੋਇਆ ਭਟਕਿਆ ਹੀ ਆ ਬਈ ਬਿਲਕੁਲ ਤੇ ਆਪਣੇ ਬੰਗਲ ਸਾਹਿਬ ਲਈ ਪਹਿਲਾ ਬੰਦ ਹੈਗਾ ਜੀ ਬਈ ਗਲੀਆਂ ਕੂਚੇ ਆਂਦੇ ਨੇ ਕੱਚ ਕੇ ਗਲੀਆਂ ਕੂਚੇ ਆਂਦੇ ਨੇ ਕੱਚ ਕੇ ਸੁੱਖ ਸਕੂਨ ਹੈ ਲੱਭਦਾ ਬੰਦਾ ਓਏ ਜੋ ਕਰਨਾ ਸੀ ਉਹ ਕਰਦਾ ਨਹੀਂ ਬੰਦਗੀ ਬਾਝ ਨਾ ਚੱਜਦਾ ਬੰਦਾ ਬਿਲਕੁਲ ਜੀ ਜੋ ਕਰਨਾ ਸੀ ਉਹ ਕਰਦਾ ਨਹੀਂ ਨਾ ਉਹ ਕੀਤਾ ਗਲੀਆਂ ਕੂਚੇ ਆਂਦੇ ਨੇ ਕੱਚ ਕੇ ਸੁੱਖ ਸਕੂਨ ਹੈ ਲੱਭਦਾ ਬੰਦਾ ਜੋ ਕਰਨਾ ਸੀ ਉਹ ਕਰਦਾ ਨਹੀਂ ਬੰਦਗੀ ਬਾਜ ਨਾ ਚੱਜਦਾ ਬੰਦਾ ਬਈ ਸੱਚਿਆਂ ਦੇ ਨਾਲ ਸਾਂਝ ਨਾ ਕੋਈ ਸੱਚਿਆਂ ਦੇ ਨਾਲ ਸਾਂਝ ਨਾ ਕੋਈ ਕੱਚਿਆਂ ਨਾਲ ਹੀ ਗੰਢਦਾ ਬੰਦਾ ਓਏ ਦਤਾਰ ਪਿਤਾ ਨੂੰ ਭੁੱਲ ਭੁਲਾ ਕੇ ਮੰਗਤੇ ਕੋਲੋਂ ਮੰਗਦਾ ਬੰਦਾ ਯਾਰ ਉਹ ਦਤਾਰ ਪਿਤਾ ਨੂੰ ਭੁੱਲ ਭੁਲਾ ਕੇ ਮੰਗਤੇ ਕੋਲੋਂ ਮੰਗਦਾ ਬੰਦਾ ਯਾਰ ਉਹ ਮੰਗਤੇ ਕੋਲੋਂ ਮੰਗਦਾ ਬੰਦਾ ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਸ਼ੁਕਰੀਆ ਬਈ ਦਰ ਦਰ ਫਿਰਨ ਦਾ ਆਦੀ ਹੋਇਆ ਦਰ ਦਰ ਫਿਰਨ ਦਾ ਆਦੀ ਹੋਇਆ ਇਸ ਗੱਲੋਂ ਨਾ ਸੰਗ ਦਾ ਬੰਦਾ ਜੋ ਰੰਗ ਕੰਚਨ ਕਾਇਆ ਗਾਲੇ ਉਸ ਵਿੱਚ ਆਪਾਂ ਰੰਗ ਦਾ ਬੰਦਾ ਬਈ ਜੁੜਿਆ ਨੂੰ ਇਹ ਨਿਤ ਹੀ ਤੋੜੇ ਜੁੜਿਆਂ ਜੁੜਿਆਂ ਨੂੰ ਇਹ ਨਿਤ ਹੀ ਤੋੜੇ ਟੁੱਟਿਆ ਕਦੇ ਨਾ ਗੰਢ ਦਾ ਬੰਦਾ ਉਹ ਪ੍ਰੇਮ ਖੇਡਣ ਕਾ ਚਾਓ ਹੈ ਜੀਵਨ ਉਸ ਗਲੀਓ ਨਾ ਲੰਘਦਾ ਬੰਦਾ ਜੁੜਿਆਂ ਨੂੰ ਇਹ ਨਿਤ ਹੀ ਤੋੜੇ ਟੁੱਟਿਆ ਕਦੇ ਨਾ ਗੰਢ ਦਾ ਬੰਦਾ ਉਹ ਪ੍ਰੇਮ ਖੇਡਣ ਕਾ ਚਾਓ ਹੈ ਜੀਵਨ ਉਸ ਗਲੀਓ ਨਾ ਲੰਘਦਾ ਬੰਦਾ ਯਾਰੋ ਪ੍ਰੇਮ ਖੇਡਣ ਕਾ ਚਾਓ ਹੈ ਜੀਵਨ ਉਸ ਗਲੀਓ ਨਾ ਲੰਘਦਾ ਬੰਦਾ ਯਾਰੋ ਉਸ ਗਲੀਓ ਨਾ ਲੰਘਦਾ ਬੰਦਾ ਉਹਦੀ ਗਲੀ ਤੇ ਜਾਣਾ ਹੀ ਨਹੀਂ ਉਹਨੇ ਜਾਣਾ ਹੀ ਨਹੀਂ ਜੀ ਪਿੱਛੇ ਲੈ ਕੇ ਬੈਠਾ ਸੱਚ ਨੂੰ ਬਿਲਕੁਲ ਬਈ ਜਿਸ ਜੀਵਨ ਜਲ ਦੀ ਲੋੜ ਹੈ ਇਸ ਨੂੰ ਜਿਸ ਜੀਵਨ ਜਲ ਦੀ ਲੋੜ ਹੈ ਇਸ ਨੂੰ ਉਸ ਤੋਂ ਲਾਂਭੇ ਭਜਦਾ ਬੰਦਾ ਜਿਹੜੀ ਲੱਖ ਤੋਂ ਕੱਖ ਦਾ ਕਰਦੀ ਹਰਦਮ ਉਸ ਨੂੰ ਲੱਭਦਾ ਬੰਦਾ ਬਿਲਕੁਲ ਜਿਹੜੀ ਜਿਹੜਾ ਪਾਣੀ ਬੋਤਲਾਂ ਚ ਤੁਸੀਂ ਸਮਝ ਗਏ ਨਾ ਸਾਰੇ ਹਾਂਜੀ ਹਾਂਜੀ ਜਿਸ ਜੀਵਨ ਜਲ ਦੀ ਲੋੜ ਹੈ ਇਸ ਨੂੰ ਉਸ ਤੋਂ ਲਾਂਭੇ ਭਜਦਾ ਬੰਦਾ ਜਿਹੜੀ ਲੱਖ ਤੋਂ ਕੱਖ ਦਾ ਕਰਦੀ ਹਰਦਮ ਉਸ ਨੂੰ ਲੱਭਦਾ ਬੰਦਾ ਬਈ ਅੰਮ੍ਰਿਤ ਨਾਲੋਂ ਵਿਖਿਆ ਬਿਹਤਰ ਅੰਮ੍ਰਿਤ ਨਾਲੋਂ ਵਿਖਿਆ ਬਿਹਤਰ ਉਸਦੀ ਮਸਤੀ ਅੰਦਰ ਨੱਚਦਾ ਬੰਦਾ ਹੁਣ ਹਾਲਤ ਡਾਢੀ ਖਸਤਾ ਹੋਈ ਬਹੁਤਾ ਰੋਵੇ ਥੋੜਾ ਹੱਸਦਾ ਬੰਦਾ ਯਾਰੋ ਹੁਣ ਹਾਲਤ ਡਾਢੀ ਖਸਤਾ ਹੋਈ ਬਹੁਤਾ ਰੋਵੇ ਥੋੜਾ ਹੱਸਦਾ ਬੰਦਾ ਯਾਰੋ ਬਹੁਤਾ ਰੋਵੇ ਥੋੜਾ ਹੱਸਦਾ ਬੰਦਾ ਹਾਸੇ ਤਾਂ ਹੀ ਉੱਡ ਪੁੱਡ ਗਏ ਨਾ ਜੀ ਕਹਿੰਦਾ ਜਿਸ ਦੇਹੀ ਨੂੰ ਤਰਸਣ ਦੇਵ ਜਿਸ ਦੇਹੀ ਨੂੰ ਤਰਸਣ ਦੇਵ ਉਸਦਾ ਕੌਡੀ ਮੁੱਲ ਨਾ ਪਾਏ ਬੰਦਾ ਓਏ ਮਨ ਮੰਦਰ ਅੰਦਰ ਮਾਲਕ ਵੱਸਦਾ ਉਸ ਨੂੰ ਬਾਹਰ ਢੂੰਡਣ ਜਾਏ ਬੰਦਾ ਬਿਲਕੁਲ ਜਿਸ ਦੇਹੀ ਨੂੰ ਤਰਸਣ ਦੇਵ ਉਸਦਾ ਕੌਡੀ ਮੁੱਲ ਨਾ ਪਾਏ ਬੰਦਾ ਓਏ ਮਨ ਮੰਦਰ ਅੰਦਰ ਮਾਲਕ ਵੱਸਦਾ ਉਸਨੂੰ ਬਾਹਰ ਢੂੰਡਣ ਜਾਏ ਬੰਦਾ ਬਈ ਆਪ ਰਾਹੋਂ ਭਟਕਿਆ ਫਿਰਦਾ ਬਿਲਕੁਲ ਆਪ ਰਾਹੋਂ ਭਟਕਿਆ ਫਿਰਦਾ ਹੋਰਾਂ ਨੂੰ ਰਾਹ ਵਿਖਾਏ ਬੰਦਾ ਓਏ ਕਰਮਾ ਸੰਧੜਾ ਖੇਤ ਹੈ ਜੀਵਨ ਇਹ ਮੰਤਰ ਨਾ ਦਰੜਾਏ ਬੰਦਾ ਯਾਰੋ ਕਰਮਾ ਸੰਧੜਾ ਖੇਤ ਹੈ ਜੀਵਨ ਇਹ ਮੰਤਰ ਨਾ ਦਰੜਾਏ ਬੰਦਾ ਯਾਰੋ ਇਹ ਮੰਤਰ ਨਾ ਦਰੜਾਏ ਬੰਦਾ ਬਿਲਕੁਲ ਬਹੁਤ ਧੰਨਵਾਦ ਭੰਗੜ ਸਾਹਿਬ ਅਗਲਾ ਬੰਦਾ ਜੀ ਬਈ ਸਿਰਜਣ ਹਾਰੇ ਨੇ ਸਰਦਾਰੀ ਬਖਸ਼ੀ 84 ਲੱਖ ਜਿਹਨਾਂ ਦਾ ਬਾਦਸ਼ਾਹ ਕਹਿੰਦੇ ਆ ਨਾ ਜੀ ਹਾਂਜੀ ਹਾਂਜੀ ਸਿਰਜਣ ਹਾਰੇ ਨੇ ਸਰਦਾਰੀ ਬਖਸ਼ੀ ਆਪਣੇ ਆਪ ਹੇਠਾਂ ਗਿਰਿਆ ਬੰਦਾ ਓਏ ਸੇਵਾ ਨੂੰ ਹੀ ਮੇਵਾ ਲੱਗੇ ਉਸਨੂੰ ਸਮਝੇ ਸਿਰਿਆ ਬੰਦਾ ਸਿਰਜਣ ਹਾਰੇ ਨੇ ਸਰਦਾਰੀ ਬਖਸ਼ੀ ਆਪਣੇ ਆਪ ਹੇਠਾਂ ਗਿਰਿਆ ਬੰਦਾ ਸੇਵਾ ਨੂੰ ਹੀ ਮੇਵਾ ਲੱਗੇ ਉਸਨੂੰ ਸਮਝੇ ਸਿਰਿਆ ਬੰਦਾ ਬਈ ਇਹ ਪਿਆਰ ਦੀ ਭਾਸ਼ਾ ਭੁੱਲ ਬੈਠਾ ਇਹ ਪਿਆਰ ਦੀ ਭਾਸ਼ਾ ਭੁੱਲ ਬੈਠਾ ਭੁੱਲ ਬੈਠਾ ਕਿਰਨਾ ਦੇ ਵਿੱਚ ਘਿਰਿਆ ਬੰਦਾ ਓਏ ਮਾਇਆ ਨੇ ਅੰਨਾ ਬੋਲਾ ਕੀਤਾ ਭੁੱਲ ਬੈਠਾ ਜੀਵਨ ਘਿਰਿਆ ਬੰਦਾ ਯਾਰੋ ਮਾਇਆ ਨੇ ਅੰਨਾ ਬੋਲਾ ਕੀਤਾ ਭੁੱਲ ਬੈਠਾ ਜੀਵਨ ਘਿਰਿਆ ਬੰਦਾ ਯਾਰੋ ਭੁੱਲ ਬੈਠਾ ਜੀਵਨ ਘਿਰਿਆ ਬੰਦਾ ਬੰਗਲ ਸਾਹਿਬ ਆਖਰੀ ਬੰਦ ਬੋਲ ਕੇ ਤੁਹਾਤੋਂ ਖਿਮਾ ਹਾਂਜੀ ਹਾਂਜੀ ਲਿਖਿਆ ਬਈ ਸੁਖ ਸਾਗਰ ਦੀ ਸੂਝ ਨਾ ਕੋਈ ਸੁਖ ਸਾਗਰ ਦੀ ਸੂਝ ਨਾ ਕੋਈ ਹਾਂਜੀ ਸੁਖ ਸਾਗਰ ਪਰਮਾਤਮਾ ਹਾਂਜੀ ਹਾਂਜੀ ਸੁਖ ਸਾਗਰ ਦੀ ਸੂਝ ਨਾ ਕੋਈ ਦੁੱਖਾਂ ਚੋਂ ਸੁਖ ਟੋਲੇ ਬੰਦਾ ਓਏ ਆਪੂ ਕੋਈ ਦੁੱਧ ਧੋਤਾ ਨਹੀਂ ਭੱਲਿਆਂ ਦੇ ਪਰਦੇ ਫੋਲੇ ਬੰਦਾ ਆ ਹੋ ਰਿਹਾ ਨਾ ਜੀ ਰੋਜ਼ ਬਿਲਕੁਲ ਸੁਖ ਸਾਗਰ ਦੀ ਸੂਝ ਨਾ ਕੋਈ ਦੁੱਖਾਂ ਤੋਂ ਸੁਖ ਟੋਲੇ ਬੰਦਾ ਓਏ ਆਪੂ ਕੋਈ ਦੁੱਧ ਧੋਤਾ ਨਹੀਂ ਭਲਿਆਂ ਦੇ ਪਰਦੇ ਫੋਲੇ ਬੰਦਾ ਬਈ ਭਾਗਾਂ ਨਾਲ ਸੀ ਮਿਲਿਆ ਭੁਗਲ ਭਾਗਾਂ ਨਾਲ ਸੀ ਮਿਲਿਆ ਭੁਗਲ ਇਸ ਨੂੰ ਵਾਂਗ ਕਸਾਈਆਂ ਕੋਹੇ ਬੰਦਾ ਹੀਰਾ ਲਾਲ ਹੀਰਾ ਲਾਲ ਅਮੋਲ ਜਨਮ ਏ ਭਗਦੇ ਪਹਾੜੇ ਰੋਲੇ ਬੰਦਾ ਯਾਰੋ ਹੀਰਾ ਲਾਲ ਅਮੋਲ ਜਨਮ ਏ ਭਗਦੇ ਪਹਾੜੇ ਰੋਲੇ ਬੰਦਾ ਯਾਰੋ ਭੰਗਦੇ ਪਹਾੜੇ ਰੋਲੇ ਬੰਦਾ ਚਿੱਟੇ ਦਿਨ ਵਰਗਾ ਪਰਮਾਤਮਾ ਨੇ ਸਾਨੂੰ ਬਹੁਤ ਕੁਛ ਦਿੱਤਾ ਪਰ ਬੰਦਾ ਹੀਰਾ ਲਾਲ ਅਮੋਲ ਜਨਮ ਏ ਭੰਗਦੇ ਪਹਾੜੇ ਰੋਲੇ ਬੰਦਾ ਯਾਰੋ ਭੰਗਦੇ ਪਹਾੜੇ ਰੋਲੇ ਬੰਦਾ ਬਿਲਕੁਲ ਭੰਗਦੇ ਪਹਾੜੇ ਰੋਲਿਆ ਬਿਲਕੁਲ ਸਹੀ ਗੱਲ ਭੋਗਲ ਸਾਹਿਬ
ਬਹੁਤ ਧੰਨਵਾਦ ਬੰਗੜ ਸਾਹਿਬ ਤੁਹਾਡਾ, ਬਹੁਤ ਧੰਨਵਾਦ ਸਮਾਂ ਦੇਣ ਦਾ, ਤੇ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਆ ਬਾਤ ਹੈ। ਹੀਰਾ ਜਨ ਅਮੋਲ ਹੈ ਮਿਲਿਆ, ਪਰ ਭੰਗ ਦੇ ਪਾੜੇ ਇਹ ਰੋਲੇ ਬੰਦਾ ਪੱਕਿਆ। ਹੀਰਾ ਜਨਮਾ ਹੈ ਪਰ ਬੰਦੇ ਨੇ ਜਿਹੜਾ ਇਹਨੂੰ ਰੋਲ ਦਿੱਤਾ ਆ, ਕਿਉਂਕਿ ਕਰਾਹੇ ਪੈ ਗਿਆ, ਇਹ ਸਹੀ ਕੰਮ ਨਹੀਂ ਕਰ ਰਿਹਾ, ਇਸ ਕਰਕੇ ਜਿਹੜੀ ਪ੍ਰੋਬਲਮ ਖੜੀਆਂ ਹੋ ਰਹੀਆਂ। ਹਾਂਜੀ ਜੀ, ਜੀ ਆਇਆਂ ਨੂੰ ਜੈਗਦੇਵ ਜੀ। ਹੈਲੋ ਜੀ, ਮੈਂ ਮੁਹੰਮਦ ਬੋਲ ਰਿਹਾ, ਡਾਕਟਰ ਮੁਹੰਮਦ, ਡਾਕਟਰ ਮੁਹੰਮਦ ਅਜਾਜ ਜੀ। ਜੀ ਆਇਆਂ ਨੂੰ, ਮੈਂ ਇੱਕ ਇੰਡੀਆ ਗਿਆ ਸਾਂ ਅਤੇ ਉੱਥੇ ਮੈਂ ਗਾਲਬ ਅਕੈਡਮੀ 'ਚ ਗਿਆ, ਮੈਨੂੰ ਸਨ ਯਾਦ ਨਹੀਂ ਰਿਹਾ, ਲੇਕਿਨ ਉਹ ਉੱਥੇ ਮੈਨੂੰ ਅਕੈਡਮੀ ਵਾਲਿਆਂ ਦੱਸਿਆ ਕਿ ਇਸ ਸਾਲ ਮਿਰਜ਼ਾ ਗਾਲਬ ਦੀ 200 ਸਾਲਾ ਐਨਵਰਸਰੀ ਮਨਾਈ ਜਾ ਰਹੀ ਹੈ। ਉਹ ਮੈਨੂੰ ਯਾਦ ਹੈ ਕਿ ਉਹ ਉਹਨਾਂ ਦੇ ਮਿਰਜ਼ਾ ਗਾਲਬ ਦੀ ਅਕੈਡਮੀ 'ਚ ਮੈਂ ਵਿਜ਼ਿਟ ਕੀਤਾ ਸੀ ਇੰਡੀਆ 'ਚ। ਅੱਛਾ ਜੀ, ਉਹ ਗਾਲਬ ਦੇ ਕੁਛ ਸ਼ੇਰ ਪੇਸ਼ ਕਰਨਾ ਵਾ ਜ਼ਰਾ, ਜਿਸ ਤਰ੍ਹਾਂ ਪਹਿਲੇ ਵੀ ਮੈਂ ਸੁਣਾਉਂਦਾ ਰਿਹਾ। ਹੈਲੋ, ਹਾਂਜੀ ਹਾਂਜੀ, ਕੁਛ ਸ਼ੇਰ ਨੇ, ਸਿਲੈਕਟਡ ਸ਼ੇਰ ਨੇ, ਕੋਈ ਇੱਕ ਕੋਈ ਨਜ਼ਮ ਨਹੀਂ ਹੈ, ਐਵੇਂ ਮਤਲਬ ਰੈਂਡਮ ਸ਼ੇਰ ਨੇ। ਅੱਛਾ, ਤੁਸੀਂ ਸਿਰਫ ਆਪਣੀ ਦੱਸਣ ਆਏ ਆ। ਹਜ਼ਾਰੋਂ ਖਾਹਿਸ਼ਾਂ ਐਸੀ ਕਿ ਹਰ ਖਾਹਿਸ਼ ਪੇ ਦਮ ਨਿਕਲੇ, ਬਹੁਤ ਨਿਕਲੇ ਮੇਰੇ ਅਰਮਾਨ, ਲੇਕਿਨ ਫਿਰ ਵੀ ਕਮ ਨਿਕਲੇ। ਕਿਆ ਬਾਤ ਹੈ, ਮੁਹੱਬਤ ਮੇ ਨਹੀਂ ਹੈ ਫਰਕ ਜੀਨੇ ਔਰ ਮਰਨੇ ਕਾ, ਉਸਕੋ ਦੇਖ ਕਰ ਜੀਤੇ ਹੈ ਜਿਸ ਕਾਫਰ ਪੇ ਦਮ ਨਿਕਲੇ। ਓਹੋ, ਹਮਕੋ ਮਾਲੂਮ ਹੈ ਜੰਨਤ ਕੀ ਹਕੀਕਤ, ਲੇਕਿਨ ਦਿਲ ਕੋ ਖੁਸ਼ ਰੱਖਣੇ ਕੋ ਗਾਲਿਬ ਯੇ ਖਿਆਲ ਅੱਛਾ ਹੈ। ਮਾਰਾ ਜ਼ਮਾਨੇ ਨੇ ਅਸਦੁੱਲਾ ਖਾਨ ਤੁਮੇ ਬੋਲੇ ਕਹਾਂ ਵੋ ਜਵਾਨੀ ਕਿਧਰ ਗਈ। ਹੈਲੋ, ਹਾਂਜੀ ਹਾਂਜੀ, ਆਖਰੀ ਸ਼ੇਰ ਪੇਸ਼ ਕਰਨਾ ਜੀ। ਹਾਂਜੀ, ਮੈਨੇ ਮਜਨੂ ਪਰ ਲੜਕਪਨ ਮੇ ਅਸਦ ਸੰਗ ਉਠਾਇਆ ਥਾ ਕਿ ਸਰ ਯਾਦ ਆਇਆ। ਆਹਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਥੈਂਕ ਯੂ। ਇਹ ਸੀ ਸਾਡੇ ਡਾਕਟਰ ਮੁਹੰਮਦ ਅਜਾਜ ਜੀ, ਜਿਹੜੇ ਕਿ ਸਾਡੇ ਪ੍ਰੋਗਰਾਮ 'ਚ ਕਿ ਬਹੁਤ ਵਾਰੀ ਹਿੱਸਾ ਲੈਂਦੇ ਆ ਅਤੇ ਸ਼ਾਇਰੀ ਜਿਹੜੀ ਆ ਗਜ਼ਲ ਬੋਲ ਕੇ ਜਾਂਦੇ ਆ, ਅਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਥੈਂਕ ਯੂ। ਕਿਉਂਕਿ ਹਰ ਇਨਸਾਨ ਜਿਹੜਾ ਆ ਉਹ ਉਰਦੂ ਦੇ ਵਿੱਚ ਉਹਨਾਂ ਦੀ ਗੱਲ ਹੁੰਦੀ ਆ। ਹਾਂਜੀ ਜੀ, ਆਨੂੰ ਜੈਗਦੇਵ ਜੀ। ਹੈਲੋ ਜੀ, ਜੈਗਦੇਵ, ਧੰਗਦੇਵ ਜੀ। ਹਾਂਜੀ ਜਲਬ ਸਾਹਿਬ ਜੀ, ਆਨੂੰ ਕੀ ਹਾਲ ਜੀ? ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਅੱਜ ਤਾਂ ਵੈਸੇ ਮੈਂ ਇੱਕ ਸ਼ੇਅਰ ਕਹਿੰਦਾ, ਪਹਿਲਾਂ ਸ਼ੇਅਰ ਕਹੋ ਫਿਰ ਆਪਣੀ ਕਵਿਤਾ ਬੋਲੋ। ਜੰਗ ਦੀ ਤਲਵਾਰ ਨੂੰ ਜੰਗ ਲਾ ਦਿਓ, ਹਾਂ ਐਤਮਾਂ ਨੂੰ ਅਮਨ ਦੇ ਸੰਗ ਲਾ ਦਿਓ। ਕਿਆ ਬਾਤ ਹੈ, ਅਕਲ ਨੂੰ ਆਖੋ ਕਿਆਮਤ ਨਾ ਬਣੇ, ਜ਼ਿੰਦਗੀ ਨੂੰ ਪਿਆਰ ਦਾ ਰੰਗ ਲਾ ਦਿਓ, ਜ਼ਿੰਦਗੀ ਨੂੰ ਪਿਆਰ ਦਾ ਰੰਗ ਲਾ ਦਿਓ। ਕਿਆ ਬਾਤ ਹੈ, ਮੇਰੀ ਕਵਿਤਾ ਅੱਜ ਹੀ ਹੈ ਸੱਚ ਤੇ ਝੂਠ। ਹਾਂ ਸ਼ੁਰੂ ਕਰਦਾ, ਕਰੋ ਜੀ। ਸਦਾ ਸੱਚ ਬੋਲੋ ਸਾਰੇ ਧਰਮ ਹੀ ਸਿਖਾਉਂਦੇ ਨੇ, ਫਿਰ ਵੀ ਇਸ ਦੁਨੀਆਂ ਤੇ ਝੂਠ ਪ੍ਰਧਾਨ ਹੈ। ਬਿਲਕੁਲ, ਸਦਾ ਸੱਚ ਬੋਲੋ ਸਾਰੇ ਧਰਮ ਹੀ ਸਿਖਾਉਂਦੇ ਨੇ, ਫਿਰ ਵੀ ਇਸ ਦੁਨੀਆਂ ਤੇ ਝੂਠ ਪ੍ਰਧਾਨ ਹੈ। ਸਦਾ ਸੱਚ ਬੋਲੋ ਪ੍ਰਾਇਮਰੀ ਸਕੂਲ ਦੀ ਕੰਧ ਤੇ ਲਿਖਿਆ ਸੀ, ਫਿਰ ਵੀ ਬੋਲਦੇ ਨਹੀਂ ਸੱਚ, ਇਨਸਾਨ ਵਿੱਚ ਵੜਿਆ ਸ਼ੈਤਾਨ ਹੈ। ਕੰਮ ਕਾਰ ਝੂਠ ਬਿਨਾਂ ਚੱਲਦੇ, ਵਪਾਰ ਵੀ ਨਹੀਂ, ਹਰ ਜਗ੍ਹਾ ਪਰਦੇ ਉਹ ਸੱਚ ਉੱਤੇ ਪਾਉਂਦੇ ਨੇ, ਧਾਰਮਿਕ ਅਦਾਰਿਆਂ 'ਚ ਪ੍ਰਬੰਧਕ ਝੂਠ ਬੋਲਦੇ ਨੇ, ਹੇਰਾ ਫੇਰੀ ਕਰਦੇ ਤੇ ਮਾਇਆ ਵੀ ਚਲਾਉਂਦੇ ਨੇ। ਬਿਲਕੁਲ, ਬੋਲੀਏ ਜੇ ਸੱਚ ਨਹੀਂ ਦਿਮਾਗ ਉੱਤੇ ਬੋਝ ਰਹਿੰਦਾ, ਬੋਲੀਏ ਜੇ ਸੱਚ ਨਹੀਂ ਦਿਮਾਗ ਉੱਤੇ ਬੋਝ ਰਹਿੰਦਾ, ਪਰ ਸੱਚੀ ਗੱਲ ਦਿਲ ਚੋਂ ਭੁਲਾਇਆ ਵੀ ਨਹੀਂ ਭੁੱਲਦੀ, ਝੂਠ ਨੂੰ ਲੁਕਾਉਣ ਲਈ ਹਜ਼ਾਰ ਝੂਠ ਬੋਲ ਲਈਏ, ਝੂਠੀ ਗੱਲ ਫੇਰ ਵੀ ਲੁਕਾਇਆ ਨਹੀਂ ਉਹ ਲੁਕਦੀ। ਬਿਲਕੁਲ, ਸੱਚ ਨੂੰ ਪਰਖਣ ਵਾਲੇ ਜਦੋਂ ਵਿਕੇ ਹੁੰਦੇ ਪੈਸਿਆਂ ਲਈ, ਥੋੜੇ ਸਮੇਂ ਲਈ ਪਰਦਾ ਸੱਚ ਉੱਤੇ ਪਾਉਂਦੇ ਨੇ, ਚਿੱਟੇ ਚੜ੍ਹੇ ਸੂਰਜ ਵਾਂਗੂ ਸੱਚ ਸਾਵੇਂ ਆਉਂਦਾ ਹੈ, ਲੁਕਦਾ ਨਹੀਂ ਸੱਚ, ਲੱਖਾਂ ਪਰਦੇ ਵੀ ਪਾਉਂਦੇ ਨੇ, ਲੋਕੀ ਸੱਚ ਤੇ ਪਰਦੇ ਵੀ ਪਾਉਂਦੇ ਨੇ, ਬਾਕੀ ਸੱਚ ਕਦੀ ਲੁਕਦਾ ਨਹੀਂ ਜੀ। ਹਾਂਜੀ, ਫੌਜੀ ਆਮ ਜ਼ਿੰਦਗੀ 'ਚ ਔਖੇ ਅਰਜਸ ਹੁੰਦੇ, ਆਪ ਮੁਹਾਰੇ ਸੱਚੀ ਗੱਲ ਕਹਿ ਜਾਂਦੇ ਨੇ, ਸਦੀਆਂ ਤੋਂ ਕਹਿੰਦੇ ਝੂਠ ਦੇ ਨਹੀਂ ਪੈਰ ਹੁੰਦੇ, ਝੂਠ ਦੀ ਦੀਵਾਰ ਦੇ ਮਕਾਨ ਢਹਿ ਜਾਂਦੇ ਨੇ, ਪਰ ਪੱਲੇ ਹੋਏ ਸੱਚ ਭਾਵੇਂ ਨੰਗੇ ਧੜ ਨੱਚ, ਕਰ ਲਓ ਪਾਲਣ ਅੱਜ ਸਦਾ ਸੱਚ ਬੋਲੀਏ, ਪੱਲੇ ਹੋਏ ਸੱਚ ਭਾਵੇਂ ਨੰਗੇ ਧੜ ਨੱਚ, ਕਰ ਲਓ ਪਾਲਣ ਅੱਜ ਸਦਾ ਸੱਚ ਬੋਲੀਏ, ਸੱਚ ਤੇ ਪਿਆਰ ਨਾਲ ਰੱਬ ਮਿਲ ਜਾਂਦਾ ਹੈ, ਜ਼ਾਲਤ ਨਾ ਰੱਬ ਜਾ ਕੇ ਜੰਗਲਾਂ 'ਚ ਟੋਲੀਏ,
रब जाके जंगलां चोलिए, जंगलां च रब नहीं मिलना। बिल्कुल जी बिल्कुल। जंगल जंगल क्या पवे बन कंडा मोड़े, बसी रब है आलिए, जंगल क्या ढूंढे, क्या बात है, सच है। बहुत बहुत शुक्रिया, थैंक यू जालब साहब, थोड़ा बहुत शुक्रिया। वधिया वधिया कविता, सच्चे झूठते बिल्कुल सही गल वा। सदा सारे कहिंदे आ वी धर्म सारे सिखाउंदे वी सच बोलो, पर फिर भी सारे लोग झूठे बोली जांदे आ, क्या बात है। यह जिहड़ा कवि आ वो अपनी कलम दे नाल किस तरह हर गल नूं बयान करदा, ये तुहाडे सामने है। एक बहुत अच्छा लगता है जदों शायर आके अपने लफ्ज़ उन्हां नूं सानूं प्रो के दस दिंदा कि इहनूं कविता कहिंदे आ। कविता दा नाम ही ये आ जिहड़ा कि ऐसे फिलोसफर की तरह होंगे आ जी। हाँ जी, कॉल आ रही है। जय गुरदेव जी। हाँ जी, सत्कारयोग वीर जी, जय गुरदेव, सिमरजीत कौर चाल बोलती। सिमरजीत चाल भैन जी, जी आयां। हाँ जी, जिन्हें भी मेरे भैन भरा आए भाजी, बहुत अच्छे तो अच्छा पढ़ हाँ जी, गए आ। बिल्कुल बिल्कुल। हाँ जी, ते मैं सारे भैन भरावां नूं जय गुरदेव कहिंदी आ। हाँ जी, धन गुरदेव जी। हाँ जी, ते मेरी भी कविता है साहित्यकारां ते आ। हाँ जी, जिदा भाजी भोगल साहित्यकार आ, तुसी आ। हाँ जी, ते फिर हुण भाजी हुणी आए आ साहित्यकार, देखो अच्छा बोल के गए आ। बिल्कुल। हाँ जी, ये भी इदा ही आ, मैं शायर हां, मेरे बेड़े प्यार मिलेगा। मैं शायर हां, मेरे बेड़े प्यार मिलेगा, जो भी आवेगा आदर सत्कार मिलेगा। क्या बात है, जो भी आवेगा आदर सत्कार मिलेगा, मेरे घर बैकदे नहीं सौदे नफरत दे। मेरे घर विच अमन दा वंज व्यापार मिलेगा। बिल्कुल। सच्चे रब ने कलम अनायत कीती है। सच्चे रब ने कलम अनायत कीती है, कविता विचों उसे दा दीदार मिलेगा। आहा, क्या बात है। कविता विचों उसे दा दीदार मिलेगा, मैं उथे सौ बारी शीस नवावांगा। मैं उथे सौ बारी शीस नवावांगा, जिथे भी मां बोली दा प्रचार मिलेगा। जिथे भी मां बोली दा प्रचार मिलेगा, क्या बात है। जद किधरे भी मैनू पारखों निरखोंगे, शेरा वर्गा ही मेरा किरदार मिलेगा। मेरे घर मालक दी चर्चा मिलती है। होर किते भी जामोंगे संसार मिलेगा। बिल्कुल। जो भी मुहों कहिंदा ओही करदा आ। जो मुहों कहिंदा हां ओही करदा हां, शायर करदा ही इदा आ। हां, तामा तामा लेखक बे बा इतबार मिलेगा। मैं ओदे कदमां नूं धो धो पीवांगा, दिल दा साफ जदो कोई साहित्यकार मिलेगा। मैं ओदे कदमां नूं धो धो पीवांगा, दिल दा साफ जदो कोई साहित्यकार मिलेगा। जद दिल खोल के आवोंगे आजाद कदे। आजाद जलंधरी दी लिखी आ। हां जी हां जी, जद दिल खोल के आवोंगे आजाद कदे। बैदा है इस दिल ते भी अधिकार मिलेगा। ये क्या बात है, बैदा है इस दिल ते भी अधिकार मिलेगा। हां जी, टाइम देण दा वीर जी बहुत बहुत धन्यवाद मैं करदा। थैंक यू मेरी भैण, ये बहुत वधिया कविता सी सिमरजीत चाल जी, कि मैं शायर हां ते मेरे वेड़े प्यार मिलेगा, जो भी आएगा उन्हूं सदा ही सत्कार मिलेगा। क्या बात है, जिहड़ा शायर वा वह इस तरह ही करदा, क्योंकि शायर दा दिल जिहड़ा हुंदा आ वह बहुत ही करुणामई हुंदा, हमदर्द हुंदा आ। ते इस करके आ जिहड़ी शायरी इस वेले बोली जा रही आ, हर एक शायर जो आउंदा आ वह जो कविता दे विच कहिंदा आ उहदे विच बहुत सारा सच हुंदा। हाँ जी, जी आयां नूं जगदेव जी। हेलो जी, जय गुरुदेव जी। हाँ जी, आओ मेरी भैन प्रोग्राम। हाँ जी, मैं निर्मल बोल रही हाँ। हाँ जी रिंदर जी, जी आया नू। थैंक यू जी, साडा बहुत प्रोग्राम बहुत इनफॉर्मेटिव हुंदा, सारे सारे लेखक जिहड़े आ बहुत हाँ बहुत वधिया अपने विचार प्रेजेंट करके जांदे आ। हाँ जी, ते पहला आशा भैन जी ने
ਰੋਕਤੇ ਗੱਲ ਬਾਰੇ ਦੱਸਿਆ, ਬਹੁਤ ਵਧੀਆ ਕੀਤਾ। ਹਾਂਜੀ, ਤੇ ਮੈਂ ਵੀ ਆਪਣੀ ਇਸ ਕਵਿਤਾ 'ਚ ਥੋੜ੍ਹਾ ਜਿਹਾ ਜ਼ਿਕਰ ਕੀਤਾ ਆ। ਚਲੋ ਬੋਲੋ ਜੀ। ਹਾਂਜੀ, ਇਹ ਪੁਰਾਣੀਆਂ ਮਿੱਠੀਆਂ ਯਾਦਾਂ, ਪੁਰਾਣੀਆਂ ਯਾਦਾਂ, ਕਿੱਥੇ ਗਈਆਂ ਉਹ ਠੰਡੀਆਂ ਹਵਾਵਾਂ, ਕਿੱਥੇ ਗਈਆਂ ਉਹ ਪਿੱਪਲ ਦੀਆਂ ਛਾਵਾਂ, ਕਿਆ ਬਾਤ ਹੈ, ਕਿੱਥੇ ਗਈਆਂ ਉਹ ਮੱਝੀਆਂ ਤੇ ਗਾਵਾਂ, ਕਿੱਥੇ ਗਏ ਉਹ ਚੰਨ ਤਾਰੇ, ਕਿੱਥੇ ਗਈਆਂ, ਕਿੱਥੇ ਗਏ ਉਹ ਚੰਨ ਤਾਰੇ, ਚੰਨ ਨਾ ਚੰਦ ਦੀਆਂ ਬਾਤਾਂ, ਨਾ ਕੋਈ ਗਿੜੇ ਤਾਰੇ ਨਾ ਚੰਦ ਦੀਆਂ ਬਾਤਾਂ, ਗੱਡੀਆਂ ਦਾ ਧੂੰਆਂ ਇੰਨਾ, ਦਿਨ ਬਣ ਗਏ ਰਾਤਾਂ। ਬਿਲਕੁਲ, ਗੱਡੀਆਂ ਧੂੰਆਂ ਇਸ ਵੇਲੇ ਬਹੁਤ, ਆਪਾਂ ਦੇਖ ਲਓ ਉਹਦੇ 'ਚ ਹੀ ਸਾਹ ਲੈਂਦੇ ਹਾਂ, ਉਹਦੇ 'ਚ ਹੀ ਸਾਹ ਲੈਂਦੇ ਹਾਂ ਹੁਣ। ਬਿਲਕੁਲ, ਹਾਂਜੀ, ਅੱਛਾ ਜੀ, ਕਿੱਥੇ ਗਈਆਂ ਉਹ ਮੱਝੀਆਂ ਤੇ ਗਾਵਾਂ, ਨਾ ਨਾਨੀਆਂ ਦੇ ਨਾਨਕੇ ਨਾ ਪਿੰਡਾਂ ਦੀਆਂ ਰਾਵਾਂ। ਬਿਲਕੁਲ, ਉਹ ਗੱਲਾਂ ਹੀ ਉੱਥੇ ਸੀਗੀਆਂ। ਹਾਂਜੀ, ਕਿੰਨੀ ਕਿੰਨੀ ਠੰਡੀ ਹਵਾ ਹੁੰਦੀ ਸੀ। ਬਿਲਕੁਲ ਬਿਲਕੁਲ ਬਿਲਕੁਲ, ਨਾ ਨਾਨੀਆਂ ਦੇ ਨਾਨਕੇ ਨਾ ਪਿੰਡਾਂ ਦੀਆਂ ਰਾਵਾਂ, ਮੱਝੀਆਂ ਤੇ ਗਮੀਆਂ ਮੈਂ ਕਿਹਦੇ ਨਾਲ ਵੰਡਾਵਾਂ, ਨਾ ਮਾਵਾਂ ਦਾ ਪਿਆਰ ਨਾ ਦਾਦੀ ਦੀਆਂ ਚਾਵਾਂ, ਅੱਜ ਕੱਲ ਤਾਂ ਸਾਰੇ ਹੀ ਦੌੜੇ ਹੀ ਆ ਬਸ। ਹਾਂਜੀ ਹਾਂਜੀ, ਨਾ ਮਾਵਾਂ ਦਾ ਪਿਆਰ ਨਾ ਦਾਦੀ ਦੀਆਂ ਚਾਵਾਂ, ਉੱਚੀਆਂ ਫਲੈਟਾਂ ਵਿੱਚ ਦਿਸੇ ਨਾ ਪਛਾਵਾਂ, ਕੁਛ ਵੀ ਨਹੀਂ ਹੋ। ਹਾਂਜੀ, ਸੂਰਜ ਕਈ ਵਾਰ ਦੇਖਦੇ ਹੀ ਨਹੀਂ ਆਪਾਂ, ਨਹੀਂ ਜੀ ਨਹੀਂ ਹੁੰਦਾ ਹੀ ਨਹੀਂ, ਸੂਟਾਂ ਨਾਲ ਚੁੰਨੀਆਂ ਨਾ ਘੁੰਡ ਨਾ ਸ਼ਰਮਾਵਾਂ, ਨਾ ਬੱਚਿਆਂ ਦਾ ਪਿਆਰ, ਉਹ ਸਭ ਨੂੰ ਹੈ ਕਾਹਲੀ ਇੰਨੀ ਦੁਨੀਆਂ ਦੀ ਦੌੜ ਵਿੱਚ। ਬਿਲਕੁਲ, ਦਿਲ ਦੀਆਂ ਰੀਝਾਂ ਮੈਂ ਕਿਹਨਾਂ ਕਿਹਨਾਂ ਉੱਤੇ ਲਾਵਾਂ, ਨਾ ਪਿਆਰ ਭਰੀਆਂ ਚਿੱਠੀਆਂ ਨਾ ਉਡੀਕੇ ਕੋਈ ਡਾਕ ਦੀਆਂ ਰਾਵਾਂ। ਬਿਲਕੁਲ ਹੈ ਨਹੀਂ ਹੁਣ। ਹਾਂਜੀ, ਦਿਲਾਂ ਦੀਆਂ ਗੱਲਾਂ ਹੁਣ ਉੱਡਣ ਹਵਾਵਾਂ, ਹੁਣ ਤਾਂ ਬਸ ਵਟਸਐਪ ਆ ਗਿਆ ਤਾਂ ਵਟਸਐਪ SMS ਕਰੀ ਜਾਂਦੇ ਆ। ਹਾਂਜੀ, ਬਸ ਬਸ ਬਸ, ਹਾਂਜੀ, ਦੀਆਂ ਗੱਲਾਂ ਹੁਣ ਉੱਡਣ ਹਵਾਵਾਂ, ਨਾ ਪੱਠੀਆਂ ਦੇ ਦਾਣੇ ਨਾ ਗੁੜ ਦੀਆਂ ਰੇੜੀਆਂ, ਬਿਲਕੁਲ ਨਹੀਂ ਹੈ, ਨਾ ਉਹ ਜਿਹੇ ਅੰਬ ਤਾਂ ਨਾ ਉਹ ਗਨੇਰੀਆਂ, ਅੱਜ ਦੇ ਨਿਆਣੇ ਖਾਂਦੇ ਪੀਜ਼ੇ ਤੇ ਪੇਸਟਰੀਆਂ, ਨਾ ਕੋਈ ਖੇਲੇ ਪਿੱਠੂ ਨਾ ਪੈਣ ਕਿੱਕਲੀਆਂ। ਬਿਲਕੁਲ ਨਹੀਂ, ਕੋਈ ਖੇਲੇ ਪਿੱਠੂ ਨਾ ਪੈਣ ਕਿੱਕਲੀਆਂ, ਨਾ ਕੋਈ ਗਾਵੇ ਘੋੜੀਆਂ ਤਾਂ ਨਾ ਦੇਣ ਸਿੱਠਣੀਆਂ। ਸਾਡੇ ਜਮਾਨੇ ਤਾਂ ਸਾਰਾ ਦਿਨ ਬੱਚੇ ਬਾਹਰ ਖੇਲਦੇ ਸੀ। ਬਿਲਕੁਲ ਬਿਲਕੁਲ, ਅਸੀਂ ਵੀ ਇੱਦਾਂ ਹੀ ਖੇਲਦੇ ਸੀ। ਹਾਂਜੀ, ਸਾਰਾ ਦਿਨ ਖੇਲਣਾ ਤੇ ਚੜ੍ਹਦੀਆਂ ਸੀ ਗੁੱਡੀਆਂ, ਲਿਖਦੇ ਸੀ ਘੱਟ ਜ਼ਿਆਦਾ ਪਹੁੰਚਦੇ ਸੀ ਫੱਟੀਆਂ, ਮਹੱਲੇ ਵਿੱਚ ਵਿਆਹ ਆਵੇ ਤਾਂ ਬਣਾਉਂਦੇ ਸੀ ਚੱਡੀਆਂ, ਜਿੱਥੇ ਵੀ ਬਰਾਤ ਠਹਿਰੇ ਸਜਾਉਂਦੇ ਸੀ ਮੰਜੀਆਂ, ਨਾ ਕੋਈ ਕੱਤੇ ਚਰਖੇ ਨਾ ਕੱਢੇ ਫੁਲਕਾਰੀਆਂ। ਹਾਂਜੀ, ਅੱਜ ਕੱਲ੍ਹ ਤਾਂ ਸਾਰੇ ਪਾਸੇ ਪਈਆਂ ਟਿਕਟੋਕ ਬਿਮਾਰੀਆਂ, ਸਾਰੇ ਪਾਸੇ ਪਈਆਂ ਟਿਕਟੋਕ ਬਿਮਾਰੀਆਂ, ਸੁੰਨਸਾਨ ਗਲੀਆਂ ਪਈਆਂ, ਸੁੰਨਸਾਨ ਪਈਆਂ ਸਭ ਗਲੀਆਂ ਨੇ ਸਾਰੀਆਂ। ਤਾਂ ਉਦੋਂ ਇੱਕ ਅੱਧੀ ਗੱਡੀ ਆਉਂਦੀ ਸੀ, ਉਹ ਵੀ ਆਵਾਜ਼ ਬੜੀ ਵਧੀਆ ਲੱਗਦੀ ਸੀ, ਗੱਡੀ ਆ ਰਹੀ ਆ। ਬਿਲਕੁਲ, ਤਾਂ ਸਾਰੇ ਪਾਸੇ ਪਈਆਂ ਟਿਕਟੋਕ ਬਿਮਾਰੀਆਂ, ਗੱਡੀ ਦੀ ਆਵਾਜ਼ ਸੁਣ ਉੱਥੇ ਬਹਿ ਉਡੀਕਦੇ ਸੀ, ਐਦ ਕਿਤੇ ਟਾਂਗੇ ਬਹਿ ਕੇ ਆਉਣ ਭੂਆ ਸਾਰੀਆਂ। ਹਾਂਜੀ, ਤੇ ਇਹ ਕੀ ਹੋਇਆ। ਹਾਂਜੀ, ਹੁਣ ਮੌਸਮ ਤੇ ਆ ਗਿਆ, ਵਾਲ ਹੁਣ ਲੰਬੇ ਹੋਏ ਕਹਿ ਰਟਾਉਣ ਗਰਮੀਆਂ, ਸਿਆਲ ਹੁਣ ਲੰਬੇ ਹੋਏ ਕਹਿ ਰਟਾਉਣ ਗਰਮੀਆਂ, ਇਹ ਕੀ ਹੋਇਆ ਸਾਨੂੰ ਸੋਚਣ ਰੁੱਤਾਂ ਵਿਚਾਰੀਆਂ, ਇਹ ਕੀ ਹੋਇਆ ਸਾਨੂੰ ਹੁਣ ਸੋਚਣ ਰੁੱਤਾਂ ਵਿਚਾਰੀਆਂ। ਬਿਲਕੁਲ, ਲਾਲਚੀ ਹੈਵਾਨ ਲਾਉਂਦੇ ਅੱਗਾਂ ਸੀਨੇ ਧਰਤੀ ਦੇ, ਲਾਲਚੀ ਹੈਵਾਨ ਲਾਉਂਦੇ ਅੱਗਾਂ ਸੀਨੇ ਧਰਤੀ ਦੇ, ਦੇ ਰੁੱਤੇ ਬੁਝਾਉਣ ਆਉਣ ਚੱਖੜ ਹਨੇਰੀਆਂ, ਜੰਗਲਾਂ ਨੂੰ ਕੱਟ ਕੱਟ ਆਉਣ ਵਿਰਾਨੀਆਂ। ਬਿਲਕੁਲ, ਨਾ ਕੋਈ ਜੀਆ ਜੰਤ, ਹਾਥੀ ਸ਼ੇਰ ਚਿੱਤੇ ਦੀਆਂ ਪੜਾਂਗੇ ਕਹਾਣੀਆਂ। ਬੰਦਾ ਬਹੁਤ ਗਲਤ ਕਰ ਰਿਹਾ, ਬਹੁਤ ਗਲਤ ਕਰ ਰਿਹਾ ਜੀ, ਬਹੁਤ ਗਲਤ ਕਰ ਰਿਹਾ। ਬਿਲਕੁਲ, ਬਾਅਦ ਚ ਲਿਖਿਆ ਹੈਗਾ ਕਿ ਜ਼ਿੰਦਗੀ ਦੇ ਝੰਝਟ ਦਿਮਾਗਾਂ ਤੇ ਫਤੂਰ ਇੰਨੇ,
ਅੱਖੀਆਂ ਨੂੰ ਮਿੱਟੇ ਕਿਵੇਂ ਰੱਬ ਨੂੰ ਧਿਆਵਾਂ, ਮੰਦਰਾਂ ਗੁਰਦੁਆਰਿਆਂ ਦੀਆਂ ਤਾਂ ਬੰਦ ਅੱਜ ਕੱਲ ਰਹਾਂ, ਅੱਜ ਕੱਲ ਬੱਚੇ ਤਾਂ ਜਾ ਕੇ ਖੁਸ਼ ਹੀ ਨਹੀਂ। ਹਾਂਜੀ ਹਾਂਜੀ, ਅੱਖੀਆਂ ਨੂੰ ਮੀਟ ਕਿਵੇਂ ਰੱਬ ਨੂੰ ਧਿਆਵਾਂ, ਤੜਕੇ ਨੂੰ ਉੱਠ ਰੋਜ਼ ਸੋਚੇ ਇਹ ਨਿਰਮਲ, ਕਿਵੇਂ ਸ਼ੈਤਾਨਾਂ ਨੂੰ ਇਨਸਾਨ ਬਣਾਵਾਂ, ਜਾਂ ਫਿਰ ਬੁੱਧਾ ਦੇ ਵਾਂਗੂ ਦੁਨੀਆਂ ਦੀ ਚਿੰਤਾ ਛੱਡ ਬੋਰਡ ਦੇ ਥੱਲੇ ਡੇਰਾ ਲਾਵਾਂ। ਬੋਰਡ ਦੇ ਪੁੱਟ ਕੇ ਫਿਰ ਡੇਰਾ ਲਾਵਾਂ, ਥੱਲੇ ਡੇਰਾ ਲਾਵਾਂ, ਕਿਆ ਬਾਤ ਹੈ। ਕਿਉਂਕਿ ਨਾ ਅੱਜ ਕੱਲ੍ਹ ਰਾਗਾਂ ਦੀਆਂ ਸਰਗਮਾਂ, ਨਾ ਮਿੱਠੀਆਂ ਸਤਾਰਾਂ, ਨਾ ਮੋਰਾਂ ਦੀਆਂ ਪਹਿਲਾਂ, ਨਾ ਕੁੰਜਾਂ ਦੀਆਂ ਡਾਰਾਂ, ਨਾ ਕੁੰਜਾਂ ਦੀਆਂ ਡਾਰਾਂ, ਕੁਛ ਵੀ ਨਹੀਂ। ਥੈਂਕ ਯੂ, ਇਹ ਮੇਰੀ ਕਵਿਤਾ ਅੱਜ ਕੱਲ੍ਹ। ਬਹੁਤ ਵਧੀਆ ਕਵਿਤਾ ਰਜਿੰਦਰ ਭੈਣ ਜੀ, ਤੁਸੀਂ ਬਹੁਤ ਹਰ ਇੱਕ ਗੱਲ ਜਿਹੜੀ ਆ ਜੋ ਪਿੱਛੇ ਹੁੰਦਾ ਸੀ ਉਹ ਆਪਣੀ ਕਵਿਤਾ ਵਿੱਚ ਬਿਆਨ ਕੀਤਾ, ਬਹੁਤ ਅੱਛਾ ਲੱਗਾ। ਤੁਹਾਡਾ ਬਹੁਤ ਧੰਨਵਾਦ। ਥੈਂਕ ਯੂ ਮੇਰੀ ਭੈਣ, ਇੱਦਾਂ ਆਇਆ ਕਰੋ, ਆਇਆ ਕਰੋ, ਕਵੀ ਦਰਬਾਰ ਦੇ ਵਿੱਚ ਹਿੱਸਾ ਲਿਆ ਕਰੋ। ਥੈਂਕ ਯੂ, ਬਹੁਤ ਸ਼ੁਕਰੀਆ। ਇਹ ਸੀ ਸਾਡੀ ਭੈਣ ਜਿੰਦਰ ਜੀ, ਬਹੁਤ ਸੋਹਣੀਆਂ ਪੁਰਾਣੀਆਂ ਯਾਦਾਂ ਉਹਨਾਂ ਨੇ ਕਿਸ ਤਰ੍ਹਾਂ ਪਰੋ ਕੇ ਦੱਸੀਆਂ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਲਿਖਾਰੀ ਹੁੰਦਾ ਉਹਦੇ ਹਰ ਇੱਕ ਲਫ਼ਜ਼ ਦੇ ਵਿੱਚ ਇੱਕ ਬਹੁਤ ਵੱਡਾ ਮੀਨਿੰਗ ਹੁੰਦਾ। ਹਾਂਜੀ ਜੀ, ਆਇਆਂ ਨੂੰ ਜੈ ਗੁਰਦੇਵ ਜੀ। ਹੈਲੋ ਜੀ, ਜੈ ਭੀਮ, ਜੈ ਗੁਰਦੇਵ, ਸਤਿ ਸ਼੍ਰੀ ਅਕਾਲ, ਅਸਲਾਮਾ ਅਲੈਕਮ ਸਰਕਾਰ। ਹਾਂਜੀ ਦੀਵਾਨ ਮਹਿੰਦਰਾ ਜੀ, ਜੀ ਆਇਆਂ ਨੂੰ। ਹਾਂਜੀ, ਕੀ ਹਾਲ ਚਾਲ? ਕੰਮ ਬੜਾ ਟੌਪ ਦਾ ਜਾ ਰਿਹਾ। ਹਾਂਜੀ, ਤੇ ਮੈਂ ਸੋਚਿਆ, ਮੈਂ ਕਿਹਾ ਮੈਂ ਵੀ ਜੁਆਇਨ ਕਰ ਲਵਾਂ, ਕਿਉਂ ਨਹੀਂ। ਤੇ ਸਰਦਾਰ ਗੁਰਦੇਵ ਸਿੰਘ ਭੋਗਲ ਹੁਣੀ ਕਮਾਲ ਕਰ ਦਿੱਤੀ, ਸਾਰੇ ਹੀ ਕਮਾਲ ਕਰਦੇ ਜਿੰਨੇ ਆਉਂਦੇ, ਕਿਆ ਬਾਤਾਂ। ਹਾਂਜੀ, ਇੱਕ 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 ਸ਼ਾਇਰ ਜਿਹੜਾ ਆ, ਬਹੁਤ ਮੁਬਾਰਕਾਂ। ਹਾਂਜੀ ਬਿਲਕੁਲ ਕਰਦੇ ਹੀ ਉਹ। ਹਾਂਜੀ ਹਾਂਜੀ, ਤੇ ਸੋਚਿਆ ਵੀ ਅੱਜ ਇਨਸਾਨੀਅਤ ਦੇ ਉੱਤੇ ਗੱਲ ਤੁਰ ਚੱਲੀ ਆ ਰਹੀ ਆ। ਹਾਂਜੀ, ਉਹ ਕਹਿੰਦਾ ਉਹ ਕੋਈ ਹਿੰਦੂ ਸਿੱਖ ਈਸਾਈ ਨਹੀਂ, ਬਿਲਕੁਲ ਕੋਈ ਜੰਮਿਆ ਮੁਸਲਮਾਨ ਨਹੀਂ, ਕੋਈ ਤਾਜ ਪਹਿਨ ਕੇ ਜੰਮਿਆ ਨਹੀਂ, ਕੋਈ ਜਨਮ ਤੋਂ ਹੀ ਸੁਲਤਾਨ ਨਹੀਂ। ਕਿਆ ਬਾਤ ਹੈ। ਇਸ ਜਨਮ ਮਰਨ ਦੇ ਚੱਕਰ ਵਿੱਚ ਜੋ ਫਸ ਜਾਂਦਾ ਇਨਸਾਨ ਨਹੀਂ, ਉਹ ਬਿਨ ਬੰਦਗੀ ਬੰਦਾ ਲੱਗਦਾ ਹੈ ਜਿਉਂ ਬੁੱਤਾਂ ਦੇ ਵਿੱਚ ਜਾਨ ਨਹੀਂ। ਕਿਆ ਬਾਤ ਹੈ। ਸਭ ਧਰਮ ਦੇ ਰਾਖੇ ਬਣਦੇ ਨੇ, ਪਰ ਧਰਮ ਦੀ ਪਹਿਚਾਣ ਨਹੀਂ। ਉਹ ਇਹ ਧਰਮ ਹੈ, ਬਸ ਇਨਸਾਨ ਬਣੋ, ਕੋਈ ਹੋਰ ਧਰਮ ਇਮਾਨ ਨਹੀਂ। ਕੋਈ ਹੋਰ ਧਰਮ ਇਨਸਾਨ ਨਹੀਂ, ਹਰ ਧਰਮ ਕਹਿੰਦਾ ਇਨਸਾਨ ਬਣੋ, ਕੋਈ ਹੋਰ ਧਰਮ ਇਨਸਾਨ ਨਹੀਂ। ਕਿਆ ਬਾਤ ਹੈ। ਇਹ ਕਹਿੰਦਾ ਨਾ ਲੈ ਕੇ ਧਰਮ ਇਮਾਨਾਂ ਦਾ, ਉਹ ਕਈਆਂ ਨੂੰ ਸੂਲੀ ਟੰਗਿਆ ਏ, ਬਿਲਕੁਲ ਬੰਦਿਆਂ ਨੂੰ ਭੇਡਾਂ ਸਮਝ ਕਿਸੇ ਆਪਣੇ ਹੀ ਰੰਗ ਵਿੱਚ ਰੰਗਿਆ ਏ, ਬੰਦਿਆਂ ਨੂੰ ਭੇਡਾਂ ਸਮਝ ਕਿਸੇ ਆਪਣੇ ਹੀ ਰੰਗ ਚ ਰੰਗਿਆ ਏ। ਵਾਹ ਵਾਹ, ਉਹ ਉੱਜੜ ਗਏ ਨੇ ਜਿੱਧਰੋਂ ਵੀ, ਉਹ ਮਜ਼ਬਾਂ ਦਾ ਰੌਲਾ ਲੰਘਿਆ ਏ, ਨਹੀਂ ਜ਼ਖਮ ਭਰੇ ਅੱਜ ਤੱਕ ਉਸ ਦੇ ਜਿਸ ਨੂੰ ਇਸ ਨਾਗ ਨੇ ਡੰਗਿਆ ਏ, ਜਿਸ ਨੂੰ ਇਸ ਨਾਗ ਨੇ ਡੰਗਿਆ ਏ। ਉਹ ਜਿਸ ਬਸਤੀ ਨੂੰ ਅੱਗ ਲਾ ਰਹੇ ਹੋ, ਕੀ ਤੁਹਾਡਾ ਵਿੱਚ ਮਕਾਨ ਨਹੀਂ, ਜਿਸ ਬਸਤੀ ਨੂੰ ਅੱਗ ਲਾ ਰਹੇ ਹੋ, ਕੀ ਤੁਹਾਡਾ ਵਿੱਚ ਮਕਾਨ ਨਹੀਂ, ਉਹ ਇਹ ਧਰਮ ਹੈ, ਬਸ ਇਨਸਾਨ ਬਣੋ, ਕੋਈ ਹੋਰ ਧਰਮ ਇਮਾਨ ਨਹੀਂ। ਵਾਹ, ਸੋ ਸਰਕਾਰ ਇਹ ਸਾਨੂੰ ਕੁਝ ਬਚਨ ਵੀ ਜਾਂ ਤੁਹਾਨੂੰ ਪਸੰਦ ਆਏ ਹੋਣਗੇ। ਮੈਂ ਕਿਹਾ ਜੀ ਇੱਕ ਇੱਕ ਬੜਾ ਟੌਪ ਦਾ ਜਾ ਰਿਹਾ, ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਗੁਰਦੇਵ, ਜੈ ਭੀਮ, ਜੈ ਗੁਰਦੇਵ ਜੀ। ਕਿਆ ਬਾਤ ਹੈ ਦੀਵਾਨ ਮਹਿੰਦਰਾ ਜੀ। ਇਨਸਾਨ ਜਿਹੜਾ ਸਿਰਫ ਇਨਸਾਨ ਹੈ, ਆਪਾਂ ਲੋਕਾਂ ਨੇ ਜੋ ਵੰਡੀਆਂ ਪਾਈਆਂ ਆ, ਆਪਾਂ ਨੇ ਰੱਬ ਦੇ ਵਿੱਚ ਵੀ ਵੰਡੀਆਂ ਪਾ ਲਈਆਂ, ਇਨਸਾਨਾਂ 'ਚ ਵੀ ਵੰਡੀਆਂ ਪਾ ਲਈਆਂ। ਆਪਾਂ ਹਰੇਕ ਕੰਮ ਜਿਹੜਾ ਆ ਆਪਣੀ ਖੁਦਗਰਜ਼ੀ ਦੇ ਨਾਲ ਖਰਾਬ ਕਰਤਾ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੋ। ਇਨਸਾਨ ਦਾ ਜੇਕਰ ਕੋਈ ਧਰਮ ਹੈ ਤਾਂ ਇਨਸਾਨੀਅਤ ਹੈ। ਹਾਂਜੀ ਜੀ, ਆਇਆਂ ਨੂੰ ਜੈ ਗੁਰਦੇਵ ਜੀ। ਜੈ ਗੁਰਦੇਵ ਜੀ, ਸਭ ਨੇ ਕੁਛ ਨਾ ਕੁਛ ਕਿਹਾ ਸੀ, ਚਲੋ ਮੈਂ ਆਖਿਆ ਸਾਡੇ ਵੀ ਦਿਮਾਗ 'ਚ ਮਾੜਾ ਜਿਹਾ ਆ ਗਿਆ ਹੈ, ਤੇ ਅਸੀਂ ਵੀ ਆਪਣਾ ਕਰ ਦਈਏ ਪ੍ਰਚਾਰ। ਬਿਲਕੁਲ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਅੱਛਾ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਗੁਰੂ ਨਾਨਕ ਦੇਵ ਜੀ, ਸਤਿ ਸ਼੍ਰੀ ਅਕਾਲ ਜੀ, ਤੇਰੇ ਦਾਤਾ ਸੱਚੇ ਪਾਤਸ਼ਾਹ। ਹਾਂਜੀ ਹਾਂਜੀ। ਅੱਛਾ, ਜਿਨ੍ਹਾਂ ਬੂਹੇ ਸਵਰਗ ਦੇ ਜਿਨ੍ਹਾਂ ਨੂੰ ਵਾਹ ਆਈ, ਪੀੜ ਛੱਡਦੇ ਨਰਕ ਦੀਆਂ ਬਾਰੀਆਂ ਨੂੰ, ਬੂਹੇ ਸਵਰਗ ਦੇ ਜਿਨ੍ਹਾਂ ਨੂੰ ਵਾਹ ਆਈ, ਜਿਨ੍ਹਾਂ ਬਾਗ ਬਹਿਸ਼ਤ ਦੇ ਸੈਲ ਕੀਤੇ ਨਹੀਂ ਪਾਲਦੇ ਅੰਬ ਅਚਾਰੀਆਂ ਨੂੰ, ਜਿਨ੍ਹਾਂ ਬਾਗ ਬਹਿਸ਼ਤ ਦੇ ਸੈਲ ਕੀਤੇ ਨਹੀਂ ਪਾਲਦੇ ਅੰਬ ਅਚਾਰੀਆਂ ਨੂੰ,
ਵਾਦਤ ਫੁੱਲਾਂ ਦੀ ਜਿਨ੍ਹਾਂ ਨੂੰ ਖੋਲਿਆ ਹੀ ਨਹੀਂ ਖੋਲਦੇ ਅਸਰ ਪਟਾਰੀਆਂ ਨੇ बहुत अच्छा थैंक यू मेरी भैन बहुत नाइस देखो जी हर इंसान जड़ा जिस वेले मौका मिलता है तो वह अपनी गल जी बड़े प्यार कर जाता असी सब का बहुत तह दिलों धन्यवादी हाँ क्योंकि हर हरफ दे विच जदों कोई कशिश होंदी आ ते वो कहण दा तरीका भी उस तरह का होंदा है सो उन्हां दा ही बहुत शुक्रिया अदा करदे हां तुहानू पता है कि इस वेले जिहड़ी जंग लगी आ उन्हां नू कुछ लेना मैं अपनी वलों पेश करूँगा कि अग दे बीज बीजण वालेओ सोचो जरा की मिलेगा तबाही होण ते लुकाई भस्म करा मन्या कि बंबा दी नगरी अमन दा नहीं कोई वास्ता पर जित्ती लगी तौंक दा दसो की फायदा दुनिया नू मुरा के थानू की मिलेगा कादी ओ प्राप्ति जो जग परलो बने कादा ओ बसल खेड़ा जीदा अंदाज फना किने भला सुख माणिया जंग कल्लू कारे तो क्यामत दी पट्ठी च कुद के होया की दा बचा दोनों पासे मन गए ओ सोचो ओ सोचो ओ सोचो क्योंकि अत खुदा दा वैर हुंदे ना हद वेख्यो तोबा अत खुदा दा वैर हुंदे ना हद वेख्यो तोबा नहींओ भाणा साथों सितम दा इंज होना पुगा कतलगाह दे हामियों कुफर दी गल छोड़ो काफर दे डेरे सत धर्म ने कदों लई पनाह उकरे ने अखर दर्द दे किताब बंद मेरी फोल वेखना होया नसूर जख्मी जी दा हर सफा देखो बच्चे जिहड़े आ वो बंकर च जन्म लै रहे आ बंकरां दे विच किस तरह के हालात बने हो हर एक इंसान जिहड़ा वो डरिया पिया चिंता चितवन वालियो मेरी सुन लेनी एक चेतावनी चौधर चाना कई बार दे उल्टा ही चक्कर चला मेरा एक सवाल जीदा हल हो सकता है संभव हर हरफ दे पिछे अर्थ दी कोई हुंदी अदा प्रीत वाजों प्यार वाजों जागदे नहीं स्नेह संसार अक्सर किंज करिए क्यों करिए तकरार झगड़े बसते कर देन उजाड़ ना ये पुल ना फड़िए रा बैठ के ही गल जिहड़ी आ ओ मुकनी आ और नहीं तो तबाही ही तबाही है तबाही तो बचना तो इस जंग नू जिहड़ा आ खत्म करना पएगा और जिहड़ा रास्ता आ वो थानू शांति दा पकड़ना पएगा डायलॉग करना पएगा फिर ही गल बनेगी नहीं तो जो कुछ हो रहा ये बहुत ही खतरनाक हो रहा एक खतरा जिहड़ा आ क्योंकि खतरा जिहड़ा आ ओह इंसान आपे ही करदा आ आपे ही पाउंदा आ आपे ही अग्गा लाउंदा आ और फिर कहिंदा कि जे मेरी जित होनी है किस तरह जित होएगी इदां जित नहीं हुंदी जित तां प्यार दे नाल होनी आ प्यार आपां नूं ढूंढना पैणा आ प्यार तो बिना कुछ भी नहीं हो सकता और कुछ भी मिलना नहीं हो ते इहदे जंग दे विच तबाही ही तबाही है ते कुछ भी होने वाला नहीं हो इस करके असीं उम्मीद करते हाँ कि जल्दी कोई ना कोई लिखा है खुदा नूं पुछ रहा हाँ कि कित्थे लब्बां तैनू समझ ना आए मैनू कित्थे तेरा ठिकाणा की तेरा सनामा क्योंकि तेरे रूप च गोबिंद आए रसूल ईसा रवि नूर बरपाए की तेरी लीला केहा बसीला बुझे किंज तुछ अनजाणा तुर सदियां तो ही तेरा निजाम है अल्लाह राम रहीम शरेआम है असी ना सारे रब दे अपने आप ही बना ले आ ओ जर्रे जर्रे च सुभाए मान है प्यारे ओ तेथों किधरे वख नहीं पर तेरी वेखण वाली अख नहीं दिलां च बसदे
जिथे रुमक दिया कणछावं धुमक दिया कणछावं। दोस्तों मेरा समा जरा खत्म हो गया है और असी अखीरले मिनट दे विच हाँ। मैं सब का ही तह दिलों धन्यवाद करता हाँ जिहड़ा कि अज इन्ना वधिया प्रोग्राम होया है। हर एक शायर ने बहुत वधिया तो वधिया कवितावां रचनावां पेश कीतियां। तह दिलों धन्यवादी हाँ। अगले हफ्ते आपां इसे तरह फिर कवि दरबार से जावांगे। सो अगले हफ्ते तक इंतजार करते हुए मैं आप सबनों प्यार भरी जय गुरुदेव नमस्कार सत श्री अकाल सलाम अलैकुम ते जय भीम कहिंदा हाँ। थैंक यू। फिर मिलांगे अगले हफ्ते तय। जय गुरुदेव। धन गुरुदेव जी।